Jason ਸੋ ਸਤਿਗੁਰ ਮਾਹੀ ਸਮਾਨਾ ਇਹ ਬਾਣੀ ਜੋ ਜੀਓ ਜਾਣੇ ਇਸ ਅੰਤਰ ਰਵੇ ਹਰ ਨਾਮਾ ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ ਜਨ ਮਾਨ ਪਰ ਤਖ ਗੁਰੂ ਨਿਸਤਾਰ ਬਾਣ ਲੋ ਵਿਚਾਰ ਸੀ ਜੇ ਕੋ ਗੁਰਮੁਖ ਹੋਏ ਇਹ ਬਾਣੀ ਮਹਾਂਪੁਰਖ ਕੀ ਨਿਜ ਘਰ ਵਾਸਾ ਹਰ
अंत नाहीं पारावार कौन है करे विचार। जगत पिता है सर्व प्राण को आधार, जन नानक भगत दर तुल ब्रह्म सर। जन नानक भगत दर तुल ब्रह्म समसर, एक जी क्या बखाने हाँ के बल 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 सद बलिहार। जन नानक भगत दर तुल ब्रह्म समसर, एक जी क्या बखाने हाँ के बल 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 सद बलिहार। वाहिगुरु जी का खालसा, वाहिगुरु जी की फतेह। सवैये गुरु अर्जन देव पिता महाराज जी दे पवित्र मुख तों उचारण किते हुए जिन्हां दी गिनती 9 है, अज तों इस बाणी दी विचार प्रारंभ हो रही है। जगत गुरु गुरु नानक साहब महाराज जी दे पवित्र पावन प्रकाश गुरपुरब नूं समर्पित हुंदिया इस दी विचार बाबा बंता सिंह जी मुख सेवादार संप्रदाय बाबा बिधि चंद साहिब मुंडा पिंड वाले करनगे। सतगुरु जी का पावन प्रकाश गुरपुरब 23 तरीक नूं है, जो हर साल की तरह गुरद्वारा रकाबगंज साहब मनाया जाएगा। 22 तरीक नूं नगर कीर्तन सजेगा, जो सीसगंज साहब तो आरंभ होके गुरद्वारा नानक प्याओ साहब पहुँचेगा। सो आप जी ने सेवा करके हाजरियां भर के गुरु कियां बख्शिशां प्राप्त करनिया, धार्मिक पुस्तक अते चित्र प्रदर्शनी अज तो बंगला साहब आरंभ होनी है। 17 तरीक तो लैके 26 तरीक तक। सो आप सारिआं नूं बेनती है कि आप जी ने जरूर लाहा प्राप्त करना। वाहिगुरु जी का खालसा, वाहिगुरु जी की फतेह। वाहिगुरु सुन हर कथा उतारी मैल, महापुनीत भए सुख सैल। वड्डा भाग पाया साधु संग, हर हर नाम जपत जन तारयो।
अगन सागर गुर पारो उतारियो, तुद भावता गावा बाड़ी, तुद भावता सचो बखाणी, तुद भावता सतगुर मया सर्ब सुखा प्रभ तेरी दया, मैं मूरख की केतक बात है कोट पुरादी तरियारे, गुरु नानक जिन सुनया पेखिया से फिर गरबास न परियारे, गुरु नानक जिन सुनया पेखिया से फिर गरबास न परियारे। चवर छत्र तखत दे मालक धन धन श्री गुरु ग्रंथ साहिब सच्चे पातशाह जी दी पवित्र हजूरी विच दीन दुनिया दे मालक धन धन श्री गुरु हरकृष्ण जी महाराज जी दे चरण छो प्राप्त स्थान गुरद्वारा श्री बंगला साहिब विखे आप सरबत संगतां अपने समय नूं जीवन नूं सफलियां करन लई हाजरियां भर रहे हो। आओ दीन दुनिया दे मालक धन धन श्री गुरु नानक देव साहिब सच्चे पातशाह जी का जो आगमन दिहाड़ा प्रकाश दिहाड़ा 23 नवंबर नूं इस साल आ रहा है, तीन दुनिया दे मालक आप नारायण कलाधार जगमह परवरियो गुरु नानक साहिब जी दे इस प्रकाश दिहाड़े नूं समर्पित धन धन श्री गुरु अर्जन देव जी महाराज वल्लों गुरु नानक साहिब भगते परमात्मा की अभेदता नूं दर्शाउंदी पवित्र गुरबाणी सवैये श्री मुखवाक महला पंजवां की कथा विचार आप संगत दे सन्मुख आरंभ करनी है। आओ मनचित बिरतियां नूं एकाग्रता बख्शो। दीन दुनिया दे मालक गुरु अर्जन साहिब जिन्हां दी बाबत बाणी दा फरमान है गुर अर्जन प्रतख हर, ऐसे पातशाह दी पवित्र रसना तों यह बाणी उचारी गई है। दीन दुनिया दे मालक इस बाणी दे विच परमात्मा दी अते उहदे सरगुण स्वरूप गुरु नानक साहिब दी वडियाई करदे ने। आओ इस वडियाई दे नाल जुड़न दा जतन करना करिए जी। इक वार गज वज के फतेह बुलाओ, वाहगुरु जी का खालसा वाहगुरु जी की फतेह। सतनाम श्री वाहगुरु साहिब जी। एक ओंकार सतनाम करता पुरख निरभउ निरवैर अकाल मूरत अजूनी सैभंग गुरप्रसाद। सवैये श्री मुखवाक महला पंजवां आदि पुरख करतार करण कारण सब आपे, सर्ब रहयो भरपूर सगल कट रहयो ब्यापे। गुरु अर्जन साहिब पातशाह
ਬਾਣੀ ਦੇ ਸ਼ੁਰੂ ਵਿੱਚ ਮੰਗਲ ਕਰਦੇ ਨੇ ਆਪਣੇ ਇਸ਼ਟ ਨੂੰ ਨਿਰਗੁਣ ਸਰੂਪ ਨੂੰ ਯਾਦ ਕਰਦੇ ਨੇ ਇੱਕ ਓਅੰਕਾਰ ਪਰਮਾਤਮਾ ਇੱਕ ਹੈ ਸਭਨਾ ਦਾ ਪ੍ਰਕਾਸ਼ਕ ਹੈ ਪੈਦਾਇਸ਼ ਪਰਵਰਿਸ਼ ਲੈਤਾ ਕਰਨ ਵਾਲਾ ਹੈ ਸਤਨਾਮ ਸਤੋਂ ਸੱਚ ਸਰੂਪ ਹੈ ਸਦੀਵੀ ਹੈ ਨਾਮ ਨਾਮਣਾ ਬੜਾ ਉਸਦਾ ਪ੍ਰਸਿੱਧ ਬੜਾ ਹੈ ਕਰਤਾ ਸ੍ਰਿਸ਼ਟੀ ਦਾ ਕਰਤਾ ਹੈ ਆਦਿ ਹੈ ਵਜੂਦ ਹੈ ਸ੍ਰਿਸ਼ਟੀ ਨੂੰ ਪੈਦਾ ਕਰਨ ਵਾਲਾ ਹੈ ਪੁਰਖ ਪੁਰਸ਼ਾਰਥ ਬਖਸ਼ਣ ਵਾਲਾ ਹੈ ਪੁਰਖ ਤੋਂ ਪੂਰਨ ਤੋਂ ਵੀ ਭਾਵ ਲੈਂਦੇ ਨੇ ਹਰ ਜ਼ਰੇ ਵਿੱਚ ਪੂਰਨ ਤੌਰ 'ਤੇ ਉਹ ਪਰਮਾਤਮਾ ਮੌਜੂਦ ਹੈ ਨਿਰਭਉ ਭੈ ਤੋਂ ਰਹਿਤ ਹੈ ਉਹਨੂੰ ਕਿਸੇ ਦਾ ਡਰ ਨਹੀਂ ਨਿਰਵੈਰ ਵੈਰ ਦੀ ਭਾਵਨਾ ਨਹੀਂ ਹੈ ਉਸਦੇ ਅੰਦਰ ਉਹ ਕਿਸੇ ਨੂੰ ਆਪਣਾ ਵੈਰੀ ਨਹੀਂ ਸਮਝਦਾ ਕਿਸੇ ਨਾਲ ਵੈਰ ਨਹੀਂ ਕੱਢਦਾ ਅਕਾਲ ਉਸਦੀ ਮੂਰਤ ਕਾਲ ਤੋਂ ਰਹਿਤ ਹੈ ਮਾਰਿਆ ਨਹੀਂ ਜਾ ਸਕਦਾ ਕਾਲ ਤੋਂ ਰਹਿਤ ਮੂਰਤ ਹੈ ਉਸਦੀ ਅਜੂਨੀ ਜੂਨਾਂ ਵਿੱਚ ਨਹੀਂ ਆਉਂਦਾ ਸਮੁੱਚੇ ਤੌਰ 'ਤੇ ਉਹ ਜੂਨਾਂ ਵਿੱਚ ਨਹੀਂ ਆਉਂਦਾ ਹਾਂ ਉਹਦਾ ਜ਼ਰਾ ਸਮੁੱਚੀ ਕਾਇਨਾਤ ਅੰਦਰ ਮਨੁੱਖਤਾ ਅੰਦਰ ਸੁਭਾਏਮਾਨ ਹੈ ਜੋਤ ਸਰੂਪ ਹੋ ਕੇ ਉਹ ਸਭਨਾ ਵਿੱਚ ਵਿਰਾਜ ਰਿਹਾ ਹੈ ਪਰ ਇਹ ਨਹੀਂ ਕਿਹਾ ਜਾ ਸਕਦਾ ਵੀ ਸਮੁੱਚੀ ਤੌਰ 'ਤੇ ਇੱਕ ਮੂਰਤ ਵਿੱਚ ਹੈ ਹੋਰ ਕਿਧਰੇ ਮੌਜੂਦ ਨਹੀਂ ਹੈ ਇਉਂ ਮੂਰਤ ਵਿੱਚ ਉਸਨੂੰ ਜਕੜਿਆ ਨਹੀਂ ਜਾ ਸਕਦਾ ਉਹਦੇ ਅੰਸ਼ ਜ਼ਰੂਰ ਮੌਜੂਦ ਰਹਿੰਦੇ ਨੇ ਹਰ ਜਗ੍ਹਾ ਸੈਭੰ ਜਿਹਦੀ ਮੂਰਤ ਹੀ ਕੋਈ ਨਹੀਂ ਹੈ ਉਸਨੂੰ ਪੈਦਾ ਕੌਣ ਕਰੇਗਾ ਸੋ ਸੁਤੇ ਸਿੱਧੀ ਪੈਦਾ ਹੁੰਦਾ ਹੈ ਆਪਣੇ ਆਪ ਤੋਂ ਹੀ ਪ੍ਰਕਾਸ਼ਵਾਨ ਹੈ ਦੀਵੇ ਨੂੰ ਤੁਸੀਂ ਜਗਾਉਂਦੇ ਹੋ ਕੋਈ ਐਸੀ ਤਾਕਤ ਨਹੀਂ ਜਿਹੜੀ ਉਸਨੂੰ ਜਗਾਉਂਦੀ ਹੈ ਉਸਦੀ ਹੋਂਦ ਨੂੰ ਪੈਦਾ ਕਰਦੀ ਹੈ ਕਹਿੰਦੇ ਆਪਣੇ ਆਪ ਤੋਂ ਹੀ ਜਗਦਾ ਹੈ ਆਪਣੇ ਆਪ ਤੋਂ ਹੀ ਪ੍ਰਗਟ ਹੁੰਦਾ ਹੈ ਐਸਾ ਉਹ ਪਰਮਾਤਮਾ ਹੈ ਇੱਕੋ ਹੀ ਜ਼ਰੀਆ ਹੈ ਮਿਲਣ ਦਾ ਗੁਰਪ੍ਰਸਾਦ ਗੁਰੂ ਨਾਨਕ ਸਾਹਿਬ ਕਿਰਪਾ ਕਰ ਦੇਣ 'ਤੇ ਫਿਰ ਉਹ ਅਗੋਚਰ ਵੀ ਨਦਰੀ ਆ ਜਾਂਦਾ ਹੈ ਸਤਿਗੁਰ ਦੀਆ ਦਿਖਾਏ ਜੀਓ ਗੁਰੂ ਸਾਹਿਬ ਦਿਖਾ ਸਕਦੇ ਨੇ ਗੁਰਪ੍ਰਸਾਦ ਅਗਿਆਨ ਦਾ ਹਨੇਰਾ ਖਤਮ ਕਰਕੇ ਗਿਆਨ ਬਖਸ਼ਣ ਵਾਲਾ ਹੈ ਪ੍ਰਸਾਦ ਬੜਾ ਕਿਰਪਾਲੂ ਹੈ ਬੜਾ ਦਇਆਲੂ ਹੈ ਕਿਰਪਾ ਕਰਨ ਵਾਲਾ ਉਹਦਾ ਬਿਰਧ ਹੈ ਉਹਦਾ ਸੁਭਾਅ ਹੈ ਆਪਣੇ ਇਸ਼ਟ ਦੀ ਪਰਮਾਤਮਾ ਦੀ ਵਡਿਆਈ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਇਉਂ ਕਰਕੇ ਫਿਰ ਇਹ ਪਾਕ ਅਤੇ ਪਵਿੱਤਰ ਬਾਣੀ ਉਚਾਰਦੇ ਨੇ ਬਾਣੀ ਦਾ ਪ੍ਰਤਾਪ ਬੜਾ ਹੈ ਗੁਰੂ ਗ੍ਰੰਥ ਸਾਹਿਬ ਦੇ ਬੋਲ ਨੇ ਦੁੱਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ ਦੁੱਖ ਮਨ ਨੂੰ ਹੈ ਚਿੰਤਾਵਾਂ ਨੇ ਡਿਪਰੈਸ਼ਨ ਹੈ ਰੋਗ ਤਨ ਨੂੰ ਹੈ ਮਤਲਬ ਸਾਫ ਹੈ ਜਿਹੜਾ ਕਹਿੰਦੇ ਹੋ ਨਾ ਵੀ ਸਰਬ ਰੋਗ ਕਾ ਔਖਦ ਨਾਮ ਸਾਰੇ ਰੋਗਾਂ ਦੀ ਗੱਲ ਹੈ ਤਨ ਦੇ ਰੋਗ ਅਤੇ ਮਨ ਦੇ ਜਿਹੜੇ ਸੋਗ ਨੇ ਚਿੰਤਾਵਾਂ ਨੇ ਆਖਣ ਲੱਗੇ ਦੁੱਖ ਰੋਗ ਸੰਤਾਪ ਉਤਰੈ ਸੁਣੀ ਸੱਚੀ ਬਾਣੀ ਰੋਗਾਂ ਅਤੇ ਸੋਗਾਂ ਦੋਹਾਂ ਦਾ ਹੀ ਨਾਸ਼ ਬਾਣੀ ਕਰਦੀ ਹੈ ਇਸ ਲਈ ਪਾਤਸ਼ਾਹ ਨੇ ਬਾਣੀ ਸਾਡੇ ਲਈ ਉਚਾਰੀ ਹੈ ਕਿਉਂਕਿ ਬੰਦੇ ਨੂੰ ਦੁੱਖ ਬੜੇ ਨੇ ਰੋਗ ਬੜੇ ਨੇ ਸੋਗ ਬੜੇ ਨੇ ਅਤੇ ਜਿਹੜਾ ਬਾਣੀ ਪੜ੍ਹ ਲੈਂਦਾ ਹੈ ਦੁੱਖ ਰੋਗ ਸੰਤਾਪ ਉਤਰੈ ਸੁਣੀ ਸੱਚੀ ਬਾਣੀ ਸੰਤ ਸਾਜਨ ਪਏ ਸਰਸੇ ਪੂਰੇ ਗੁਰ ਤੇ ਜਾਣੀ ਸਰਸ ਦਾ ਕੀ ਮਤਲਬ ਹੈ ਸਰਸੇ ਦਾ ਕੀ ਅਰਥ ਹੈ ਖਿੜ ਜਾਣਾ ਅਤੇ ਖਿੜੇਗਾ ਉਹ ਹੀ ਜਿਹਦੇ ਮਨ ਵਿੱਚ ਚਿੰਤਾ ਨਹੀਂ ਹੈ ਡਿਪਰੈਸ਼ਨ ਨਹੀਂ ਹੈ ਵਿਕਾਰ ਨਹੀਂ ਹੈ ਰੋਗ ਸੋਗ ਨਹੀਂ ਹੈ ਬਿਮਾਰ ਬੰਦਾ ਨਹੀਂ ਖਿੜਦਾ ਭਾਵੇਂ ਤਨ ਕਰਕੇ ਬਿਮਾਰ ਹੈ ਅਤੇ ਭਾਵੇਂ ਮਨ ਕਰਕੇ ਬਾਣੀ ਦਾ ਐਸਾ ਪ੍ਰਤਾਪ ਹੈ ਰੋਗਾਂ ਸੋਗਾਂ ਨੂੰ ਹਰ ਲੈਂਦੀ ਹੈ ਔਰ
ਜਿਹੜਾ ਵੀ ਇਨਸਾਨ ਸਾਧੂ ਸਤਿਪੁਰਸ਼ ਬਾਣੀ ਨੂੰ ਸੁਣ ਲਵੇ, ਜਪ ਲਵੇ, ਪੜ੍ਹ ਲਵੇ, ਉਹਦੇ ਅਨੁਸਾਰ ਜੀਵਨ ਢਾਲ ਲਵੇ, ਉਹ ਪ੍ਰਫੁੱਲਤ ਹੋ ਜਾਂਦਾ ਹੈ, ਹਰਿਆ ਭਰਿਆ ਹੋ ਜਾਂਦਾ ਹੈ। ਐਸਾ ਮਹਾਰਾਜ ਦੀ ਬਾਣੀ ਦਾ ਪ੍ਰਤਾਪ ਹੈ। ਜੇ ਪੜ੍ਹਨੀ ਨਹੀਂ ਨਾ ਆਉਂਦੀ, ਕਹਿੰਦੇ ਸੁਣ ਲੈ, ਸੁਣਤੇ ਪੁਨੀਤ, ਪੜ੍ਹਨ ਨਾਲੋਂ ਸੁਣਨ ਦੀ ਮਹਿਮਾ ਪਹਿਲਾਂ ਕਹਿ ਦਿੱਤੀ ਹੈ। ਵੀ ਤੂੰ ਆਖੇ ਜੀ ਮੈਨੂੰ ਤਾਂ ਪੜ੍ਹਨੀ ਨਹੀਂ ਆਉਂਦੀ, ਕਹਿੰਦੇ ਸੁਣਤੇ ਪੁਨੀਤ, ਕਹਿਤੇ ਪਵਿੱਤ, ਸਤਿਗੁਰੂ ਰਹਿਆ ਪਰ ਪੂਰੇ ਬਿਨਵੰਤ, ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ। ਆਨੰਦ ਹੀ ਆਨੰਦ ਹੈ ਉਹਦੇ ਜੀਵਨ ਵਿੱਚ। ਸੁਣਨ ਵਾਲਾ ਵੀ ਪਵਿੱਤਰ ਹੈ, ਪੜ੍ਹਨ ਵਾਲਾ ਵੀ ਪਵਿੱਤਰ ਹੈ। ਐਸੀ ਬਾਣੀ ਸਾਡੇ ਲਈ ਪਾਤਸ਼ਾਹ ਉਚਾਰਦੇ ਨੇ। ਮੰਗਲ ਤੋਂ ਬਾਅਦ ਦੀਨ ਦੁਨੀਆ ਦੇ ਮਾਲਕ ਬਾਣੀ ਸ਼ੁਰੂ ਕਰਦੇ ਨੇ। ਸਵਈਏ ਸ੍ਰੀ ਮੁਖ ਬਾਕ ਮਹੱਲਾ ਪੰਜਵਾਂ, ਗੁਰੂ ਅਰਜਨ ਸਾਹਿਬ ਦੇ ਉਚਾਰੇ ਸਵਈਏ ਨੇ। ਮਹੱਲਾ, ਮਹੱਲ ਫਾਰਸੀ ਦਾ ਲਫ਼ਜ਼ ਹੈ, ਰਹਿਣ ਵਸੇਬੇ ਦੀ ਜਗ੍ਹਾ, ਘਰ। ਪਰਮਾਤਮਾ ਨੇ ਅੱਜ ਰਹਿਣ ਲਈ ਜਿਹੜਾ ਘਰ ਚੁਣਿਆ ਹੈ ਨਾ, ਮਹੱਲਾ ਚੁਣਿਆ ਹੈ, ਮਹੱਲ ਚੁਣਿਆ ਹੈ। ਨਿਰਗੁਣ ਸਰੂਪ ਨੇ ਅੱਜ ਜਿਸ ਮਹੱਲ ਵਿੱਚ ਆਪਣੀ ਜੋਤ ਟਿਕਾਈ ਹੈ, ਇਹ ਪੰਜਵਾਂ ਮਹੱਲ ਹੈ ਗੁਰੂ ਨਾਨਕ ਤੋਂ ਲੈ ਕੇ ਅੱਜ ਤੱਕ, ਜਦੋਂ ਇਹ ਬਾਣੀ ਉਚਾਰੀ ਹੈ। ਔਰ ਉਹਦਾ ਨਾਮ ਹੈ ਗੁਰੂ ਅਰਜਨ ਸਾਹਿਬ, ਉਸ ਮੁਜੱਸਮੇ ਦਾ ਨਾਮ। ਮਹੱਲਾ ਪੰਜਵਾਂ, ਚਾਰ ਚਰਨ ਦੇ ਸਰਵ ਪ੍ਰਿਯ ਛੰਦ ਨੂੰ ਸਵਈਆ ਕਹਿੰਦੇ ਨੇ। ਅਨੇਕਾਂ ਨਾਮ ਨੇ ਇਸਦੇ। ਵੈਸੇ ਇਹਦੇ ਮੁੱਖ ਭੇਦ ਦੋ ਹੋਇਆ ਕਰਦੇ ਨੇ, ਮਾਤ੍ਰਿਕ, ਇੱਕ ਨੂੰ ਮਾਤ੍ਰਿਕ ਕਹਿੰਦੇ ਨੇ, ਦੂਸਰੇ ਨੂੰ ਵਰਣਿਕ ਕਹਿੰਦੇ ਨੇ। ਖੈਰੇ ਕਵੀ ਲੋਕਾਂ ਲਈ ਬਚਨ ਬਿਲਾਸ ਨੇ, ਆਪਾਂ ਅਰਥਾਂ ਵੱਲ ਵਧੀਏ। ਇਹ ਸਵਈਏ ਨੇ, ਇੱਕ ਤਰ੍ਹਾਂ ਦੀ ਕਾਵਿ ਰਚਨਾ ਹੈ। ਦੀਨ ਦੁਨੀਆ ਦੇ ਮਾਲਕ ਸਵਈਆਂ ਦੇ ਰਾਹੀਂ ਉਸ ਪਰਮਾਤਮਾ ਦੀ ਅਤੇ ਗੁਰੂ ਨਾਨਕ ਦੀ ਏਕਤਾ ਨੂੰ ਦਰਸਾਉਂਦੇ ਨੇ। ਨਿਰਗੁਣ ਅਤੇ ਸਰਗੁਣ ਸਰੂਪ ਦੀ ਗੱਲ ਕਰਦੇ ਨੇ, ਗੁਰੂ ਨਾਨਕ ਸਾਹਿਬ ਅਤੇ ਪਰਮਾਤਮਾ ਦੀ ਵਡਿਆਈ ਕਰਦੇ ਨੇ, ਦੋਹਾਂ ਦੀ ਏਕਤਾ ਦਾ ਉਪਦੇਸ਼ ਦਿੰਦੇ ਨੇ। ਇੱਕ ਲਫ਼ਜ਼ ਵਰਤਿਆ ਹੈ ਸ੍ਰੀ ਮੁਖ ਬਾਕ, ਸ੍ਰੀ ਕਹਿੰਦੇ ਨੇ ਸ਼੍ਰੋਮਣੀ ਨੂੰ, ਸ੍ਰੀ ਮੁਖ ਤੋਂ, ਸੁੰਦਰ ਮੁਖ ਤੋਂ, ਪਵਿੱਤਰ ਗਲੂਏ ਮੁਬਾਰਕ ਤੋਂ ਗੁਰੂ ਅਰਜਨ ਸਾਹਿਬ ਨੇ ਸ਼੍ਰੋਮਣੀ ਵਾਕ ਦੁਨੀਆ 'ਤੇ ਲਿਆਂਦੇ, ਜੋ ਪਰਮਾਤਮਾ ਦੇ ਵਾਕ ਨੇ। ਹਉ ਆਪੋ ਬੋਲਣਾ ਜਾਣਦਾ ਮੈਂ ਕਹਿਆ ਸਭ ਹੁਕਮਾਓ ਜੀ, ਉਹ ਪਰਮਾਤਮਾ ਦੇ ਬੋਲ ਨੇ। ਜਿਵੇਂ ਦਸਮ ਬਾਣੀ 'ਚ ਜਾਪ ਸਾਹਿਬ ਵੇਲੇ ਆਉਂਦਾ ਨਾ, ਸ੍ਰੀ ਮੁਖ ਬਾਕ ਪਾਤਸ਼ਾਹੀ ਦਸਵੀਂ, ਸ਼੍ਰੋਮਣੀ ਮੁਖ ਤੋਂ। ਦੀਨ ਦੁਨੀਆ ਦੇ ਮਾਲਕ ਇਹ ਬਾਣੀ ਉਚਾਰਦੇ ਨੇ। ਆਦਿ ਪੁਰਖ ਕਰਤਾਰ, ਕਰਨ ਕਾਰਨ ਸਭ ਆਪੇ। ਗੁਰੂ ਨਾਨਕ ਕੌਣ ਹੈ? ਆਖਣ ਲੱਗੇ ਗੁਰੂ ਨਾਨਕ ਸਾਹਿਬ ਸਰਗੁਣ ਸਰੂਪ ਨੇ, ਅਤੇ ਜਿਹੜਾ ਉਹਨਾਂ 'ਚ ਸੁਭਾਏਮਾਨ ਪਰਮਾਤਮਾ ਹੈ ਨਾ। ਪਹਿਲਾਂ ਨਿਰਗੁਣ ਦੀ ਵਡਿਆਈ ਕਰਦੇ ਨੇ, ਸਾਰਿਆਂ ਦਾ ਆਦ ਹੈ। ਆਦ ਦਾ ਮਤਲਬ ਕੀ ਹੈ? ਪ੍ਰਥਮ, ਪਹਿਲੇ, ਸਭਨਾਂ ਦਾ ਜੋ ਕਾਰਨ ਰੂਪ ਹੈ, ਜਿਹਦੇ ਤੋਂ ਦੁਨੀਆ ਸ਼ੁਰੂ ਹੁੰਦੀ ਹੈ, ਪਰਮਾਤਮਾ ਆਦਿ ਸਰੂਪ ਹੈ, ਉਤਪਤੀ ਕਰਨ ਵਾਲਾ ਹੈ। ਪਹਿਲਾਂ ਹੋਇਆ ਜਿਹੜਾ, ਪੂਰਬ ਪਹਿਲਾਂ ਹੋਇਆ, ਪੂਰਬ ਹੋਣਾ, ਪਹਿਲਾਂ ਆਉਣਾ, ਪਾਸਟ ਵਿੱਚ ਜੋ ਪੈਦਾ ਹੋਇਆ ਹੈ। ਆਦ ਪੁਰਖ ਕਰਤਾਰ, ਜੋ ਸਾਰੇ ਲੋਕਾਂ ਵਿੱਚ ਵਿਆਪਕ ਹੈ, ਪੁਰਸ਼, ਸਭਨਾਂ ਨੂੰ ਪੁਰਸ਼ਾਰਥ ਬਖਸ਼ਣ ਵਾਲਾ ਹੈ, ਪੂਰਨ ਤੌਰ 'ਤੇ ਵਿਆਪਕ, ਸਰਬ ਵਿਆਪਕ, ਹਰ ਜਗ੍ਹਾ ਹੀ ਪੂਰਾ ਹੈ। ਅਸੀਂ ਹਰ ਜਗ੍ਹਾ ਨਹੀਂ, ਜੇ ਘਰਾਂ 'ਤੇ ਘਰ ਹੈ, ਇਹ ਗੁਰੂ ਘਰ ਹੈ ਅਤੇ ਗੁਰੂ ਘਰ ਹੈ, ਪਰ ਪਰਮਾਤਮਾ ਹਰ ਜ਼ਰੇ ਵਿੱਚ ਹੀ ਪੂਰਾ ਮੌਜੂਦ ਹੈ। ਕਿਤੇ ਵੀ ਉਸਨੂੰ ਯਾਦ ਕਰੋ, ਉਸ ਦੀ ਮੌਜੂਦਗੀ ਹੈ। ਰੋਜ਼ ਜਪਜੀ ਸਾਹਿਬ ਵਿੱਚ ਪੜ੍ਹਦੇ ਹੋ, ਸਤਨਾਮ ਕਰਤਾ ਪੁਰਖ, ਜੀਵਾਤਮਾ ਨੂੰ, ਸਵਾਸਾਂ ਨੂੰ, ਰੂਹ ਨੂੰ ਵੀ ਪੁਰਖ ਕਿਹਾ ਜਾਂਦਾ ਹੈ। ਸਭਨਾਂ ਦਾ ਜੀਵਾਤਮਾ ਵੀ ਹੈ, ਸਾਰਿਆਂ ਦਾ ਸਵਾਸ ਸਰੂਪ ਵੀ ਹੈ। ਪੁਰਖ ਨਰ ਨੂੰ ਵੀ ਕਿਹਾ ਜਾਂਦਾ, ਇੱਦਾਂ
ਤੁਹਾਡੇ ਸਾਡੇ ਵਰਗੇ ਇਨਸਾਨ ਨੂੰ। ਪਰ ਮਹਾਰਾਜ ਕਹਿੰਦੇ ਅਸਲੀ ਪੁਰਸ਼ ਨਹੀਂ, ਕਿਉਂਕਿ ਹਰ ਜਗ੍ਹਾ ਪਰਿਪੂਰਨ ਨਹੀਂ ਰਹਿ ਸਕਦੇ। ਇਸ ਜਗ ਮਹਿ ਪੁਰਖ ਏਕ ਹੈ, ਇੱਕੋ ਪਰਮਾਤਮਾ ਹੀ ਅਸਲ ਪੁਰਸ਼ ਹੈ ਜੋ ਹਰ ਜਗ੍ਹਾ ਮੌਜੂਦ ਹੈ। ਆਦਿ ਪੁਰਖ ਕਰਤਾਰ, ਕਰਤਾਰ ਕਰਨ ਵਾਲਾ, ਰਚਣ ਵਾਲਾ, ਜਿਹਦੇ ਹੱਥ ਵਿੱਚ ਪ੍ਰਾਲਬਧ ਦੀ ਤਾਰ ਹੈ, ਸਾਡੀ ਰੋਜ਼ੀ ਰੋਟੀ ਦੀ ਤਾਰ ਹੈ, ਪੈਦਾ ਕਰਨ ਦੀ, ਪਰਵਰਿਸ਼ ਕਰਨ ਦੀ, ਖਾਤਮਾ ਕਰਨ ਦੀ ਜਿਹਦੇ ਹੱਥ ਵਿੱਚ ਤਾਰ ਹੈ, ਉਹ ਕਰਤਾਰ ਸਾਰਿਆਂ ਦਾ ਜੋ ਕਰਤਾ ਸਰੂਪ ਹੈ, ਤੂੰ ਆਦਿ ਪੁਰਖ ਅਪਰੰਪਰ ਕਰਤਾ ਜੀ। ਬਾਣੀ ਚਾਹੁੰਦਾ ਨਾ, ਤੂੰ ਹੀ ਕਰਨ ਵਾਲਾ ਹੈ, ਤੂੰ ਹੀ ਸਾਰਿਆਂ ਦਾ ਆਦਿ ਹੈ। ਇੱਕ ਜਗ੍ਹਾ ਮਹਾਰਾਜ ਕਹਿੰਦੇ ਨੇ, ਤੂੰ ਆਦਿ ਪੁਰਖ ਅਪਰੰਪਰ ਕਰਤਾ, ਤੇਰਾ ਪਾਰ ਨਾ ਪਾਇਆ ਜਾਏ ਜੀਓ। ਅਤੇ ਜਿਹੜਾ ਹੈ ਹੀ ਸਾਡੇ ਤੋਂ ਪਹਿਲਾਂ ਦਾ, ਉਹਦੇ ਬਾਰੇ ਅਸੀਂ ਅੰਤ ਕੀ ਪਾ ਸਕਦੇ ਹਾਂ। ਇਹ ਤਾਂ ਸਾਡੇ ਕਾਲ ਵਿੱਚ ਸਾਡੇ ਅਨੁਸਾਰ ਉਹਦਾ ਜੰਮਣਾ ਮਰਨਾ ਹੋਵੇ ਤਾਂ ਪਤਾ ਲੱਗ ਸਕਦਾ ਉਹਦੇ ਗੁਣਾਂ ਉਗਣਾਂ ਦਾ। ਜੰਮਦਾ ਮਰਦਾ ਨਹੀਂ ਹੈ, ਸਾਰਿਆਂ ਦਾ ਵਜੂਦ ਹੈ, ਉਸ ਤੋਂ ਪਹਿਲਾਂ ਕੋਈ ਹੈ ਹੀ ਨਹੀਂ ਸੀ, ਕਹਿੰਦੇ ਉਹਦਾ ਅੰਤ ਕੀ ਪਾ ਸਕੋਗੇ ਤੁਸੀਂ। ਅੱਗੇ ਆਖਣ ਲੱਗੇ, ਕਰਨ ਕਾਰਨ ਸਭ ਆਪੇ, ਕਰਨ ਕਾਰਨ ਦੁਨੀਆਂ ਦੇ ਉੱਤੇ ਸ੍ਰਿਸ਼ਟੀ, ਇਸ ਸ੍ਰਿਸ਼ਟੀ ਦਾ ਕਾਰਨ ਉਹ ਹੀ ਹੈ। ਚਿੱਤਰਕਾਰ ਨਾ ਹੋਵੇ ਤਾਂ ਮੂਰਤੀ ਹੋਂਦ ਵਿੱਚ ਨਹੀਂ ਆ ਸਕਦੀ, ਸਾਰੇ ਕਾਰਜ ਉਸਦੇ ਕੀਤੇ ਹੋਏ ਨੇ। ਕੋਈ ਕਹਿੰਦਾ ਪਰਮਾਣੂਆਂ ਤੋਂ ਦੁਨੀਆ ਬਣੀ ਹੈ, ਕੋਈ ਕਹਿੰਦਾ ਬੈਕਟੀਰੀਆ ਤੋਂ ਪੈਦਾਇਸ਼ ਹੈ, ਕੋਈ ਕਹਿੰਦਾ ਕਰਮਾਂ ਨਾਲ ਖੇਡ ਚੱਲ ਰਹੀ ਹੈ, ਕੋਈ ਕਹਿੰਦਾ ਅਗਿਆਨ ਹੀ ਪੈਦਾ ਕਰਦਾ ਹੈ। ਜੋ ਵੀ ਹੈ, ਭਾਵੇਂ ਬੈਕਟੀਰੀਆ ਤੋਂ ਹੈ, ਪਰਮਾਣੂਆਂ ਤੋਂ ਹੈ, ਕਰਮਾਂ ਤੋਂ ਹੈ, ਅਸਲ ਇਹਨਾਂ ਸਾਰਿਆਂ ਦਾ ਵੀ ਆਦਿ ਪਰਮਾਤਮਾ ਹੀ ਹੈ। ਇਹ ਵੀ ਜੀਵ ਜੰਤੂ ਛੋਟੇ ਮੋਟੇ ਅਗੋਚਰ ਉਸਦੇ ਹੀ ਪੈਦਾ ਕੀਤੇ ਹੋਏ ਨੇ, ਕਰਮ ਵੀ ਤਾਂ ਉਸਦੇ ਬਣਾਏ ਨੇ, ਇਹ ਬੈਕਟੀਰੀਆ ਵੀ ਉਸਦੇ ਬਣਾਏ ਨੇ, ਪਰਮਾਣੂ ਵੀ ਉਸਦੇ ਬਣਾਏ ਨੇ। ਅਸਲ ਵਿੱਚ ਗੁਰੂ ਨਾਨਕ ਸਾਹਿਬ, ਗੁਰੂ ਗ੍ਰੰਥ ਸਾਹਿਬ, ਗੁਰੂ ਅਰਜਨ ਸਾਹਿਬ ਕਹਿੰਦੇ ਸਭ ਦਾ ਹੀ ਆਦਿ ਪਰਮਾਤਮਾ ਹੈ। ਇਹ ਸਾਇੰਸ ਮੰਨਦੀ ਹੈ ਵੀ ਬਿਗ ਬੈਂਗ ਥਿਊਰੀ ਤੋਂ ਦੁਨੀਆ ਪੈਦਾ ਹੋਈ ਹੈ, ਇੱਕ ਧਮਾਕਾ ਹੋਇਆ ਦੁਨੀਆ ਪੈਦਾ ਹੋਈ ਹੈ, ਅਤੇ ਧਮਾਕਾ ਕਰਨ ਵਾਲਾ ਉਹੀ ਹੈ, ਸ਼ਬਦ ਕਰਨ ਵਾਲਾ ਉਹੀ ਹੈ, ਪੈਦਾਇਸ਼ ਕਰਨ ਵਾਲਾ ਉਹੀ ਹੈ। ਗੁਰੂ ਅਰਜਨ ਸਾਹਿਬ ਕਹਿੰਦੇ ਕਰਤਾ ਹੈ, ਕਰਨ ਕਾਰਨ ਹੈ। ਅੱਛਾ, ਕਰਨ ਦੇ ਹੋਰ ਵੀ ਬੜੇ ਮਤਲਬ ਨੇ। ਪਹਿਲਾਂ ਤਾਂ ਹੈ ਕਰਨ ਵਾਲਾ, ਜੋ ਕੁਝ ਦੁਨੀਆਂ 'ਤੇ ਹੋ ਰਿਹਾ ਹੈ ਉਸਦਾ ਹੀ ਕੀਤਾ ਹੈ। ਅਤੇ ਸੰਸਕ੍ਰਿਤ ਵਿੱਚ ਕਰਨ ਦਾ ਮਤਲਬ ਹੈ ਵੈਣ ਪਾਉਣੇ, ਰੋਣਾ, ਕੀਰਨੇ ਪਾਉਣੇ। ਦੁਨੀਆਂ ਵਿੱਚ ਜਿੰਨੇ ਵੀ ਦੁੱਖ ਨੇ ਉਹਦੇ ਹੁਕਮ ਵਿੱਚ ਨੇ। ਦੁਨੀਆਂ ਵਿੱਚ ਇਹ ਕਰਨ ਕੰਨਾਂ ਨੂੰ ਵੀ ਕਹਿੰਦੇ ਨੇ, ਇਹ ਸਾਰੇ ਇੰਦਰੇ, ਅੱਖ, ਨੱਕ, ਕੰਨ ਆਦਿ ਸਾਰਿਆਂ ਦਾ ਆਦਿ ਬਣਾਉਣ ਵਾਲਾ ਉਹੀ ਇੱਕ ਚਿੱਤਰਕਾਰ ਹੈ। ਬੜੀਆਂ ਭਾਸ਼ਾਵਾਂ ਵਿੱਚ ਕਰਨ ਦੇ ਅਰਥ ਤੁਹਾਨੂੰ ਮਿਲ ਜਾਣਗੇ। ਗੁਰੂ ਅਰਜਨ ਸਾਹਿਬ ਪਾਤਸ਼ਾਹ ਕਹਿੰਦੇ ਸਾਰਿਆਂ ਦਾ ਕਰਨ ਕਾਰਨ ਹੈ। ਜੇ ਤੁਸੀਂ ਅਰਬੀ ਵਿੱਚ ਕਰਨ ਦਾ ਮਤਲਬ ਸਮਝੋ ਤੇ ਅਰਬੀ ਦੇ ਵਿੱਚ ਕਹਿੰਦੇ ਨੇ ਵਾਹਿਦ, ਅਦਿੱਤੀ ਹੈ, ਜਿਹਦੀ ਚਮਕ ਦਾ ਅੰਤ ਹੀ ਕੋਈ ਨਾ ਹੋਵੇ, ਜਿਸ ਦੀ ਚਮਕ ਨੂੰ ਬਿਆਨ ਨਾ ਕੀਤਾ ਜਾ ਸਕੇ, ਜਿਹਨੂੰ ਅਦੁੱਤੀ ਕਹਿ ਦਿੰਦੇ ਹੋ ਤੁਸੀਂ। ਪਰਮਾਤਮਾ ਬੜਾ ਅਦੁੱਤੀ ਹੈ, ਜੋ ਕੁਝ ਵੀ ਦੁਨੀਆਂ 'ਤੇ ਵਾਪਰ ਰਿਹਾ ਹੈ ਸਾਰਾ ਉਹਦੇ ਹੁਕਮ ਵਿੱਚ ਹੈ, ਉਹਦੇ ਹੁਕਮ ਤੋਂ ਬਾਹਰ ਕੁਛ ਨਹੀਂ ਹੈ। ਇਹ ਜਿਹੜਾ ਸਵਾਬ ਕਹਿ ਦਿੰਦੇ ਨਾ, ਸਵਾਬ ਨਾਲ ਕੰਮ ਬਣ ਗਿਆ, ਇਹ ਸਵਾਬ ਵੀ ਉਹੀ ਬਣਾਉਂਦਾ ਹੈ। ਯਾਦ ਰੱਖਿਓ, ਹਰ ਸਵਾਬ ਦੇ ਪਿੱਛੇ ਵੀ ਜਗਤ ਦਾ ਕਰਤਾ, ਕਾਰਨ ਕਰਨ ਪਰਮਾਤਮਾ ਆਪ ਹੀ ਹੈ। ਉਹਦੀ ਕਿਰਪਾ ਤੋਂ ਬਿਨਾਂ ਸਵਾਬ ਵੀ ਨਹੀਂ ਬਣਦਾ। ਬਾਣੀ ਦਾ ਫੁਰਮਾਨ ਹੈ, ਜਾ ਤਿਸ ਭਾਣਾ ਤਾਂ ਜਗਤ ਉਪਾਇਆ, ਦਿਲ ਕੀਤਾ ਤੇ ਦੁਨੀਆ ਪੈਦਾ ਕਰ ਦਿੱਤੀ। ਜਾਂ ਤਿਸ ਭਾਣਾ ਤਾਂ ਜਗਤ ਉਪਾਇਆ, ਬਾਜ ਕਲਾ ਅਡਾਣ ਰਹਾਇਆ, ਬਿਨਾਂ ਥੰਮਾਂ ਤੋਂ ਗਗਨ ਖਲੋਤਾ ਹੈ। ਮੁੱਠੀ ਭਰ ਕੇ ਪਾਣੀ ਦੀ ਬਾਲਟੀ ਵਿੱਚ ਮਿੱਟੀ ਦੀ ਪਾ ਦਿਓ ਤੇ ਖੁਰ ਜਾਵੇਗੀ। ਤਿੰਨ ਹਿੱਸੇ ਸਮੁੰਦਰ ਹੈ, ਚੌਥਾ ਹਿੱਸਾ ਧਰਤੀ ਹੈ। ਸਮੁੰਦਰ ਵਿੱਚ ਕੀ ਮੁੱਠ ਰੱਖੀ ਹੈ ਉਹਨੇ ਮਿੱਟੀ ਦੀ ਭਰ ਕੇ, ਕਿਤੇ ਖੁਰਨ ਦਿੰਦਾ ਹੈ। ਬਿਆਨ ਅਜ਼ਮਤਾਂ ਉਸਦੀਆਂ ਕਰ ਦੇਣੀਆਂ ਇਹ ਅਸੰਭਵ ਹੈ।
दैट्स इम्पॉसिबल, नहीं कोई कर सकता। परमात्मा जेड़ा है गुरु अर्जन साहब कहिंदे सारिआं दा रचनहार है। तुसी कह रहे हो ब्रह्मा रचदा, कहिंदे नहीं, ब्रह्मा बिशन महेश उपाए माया मोह वधाया, ये भी उहदे हुकम विच ही पैदा होए ने सब देवी देवते। माया मोह वधाए दा ब्रह्मा बिशन महेश उपाए माया मोह वधाए दा, ये सारी खेड उसकी रची है। किमें रची है, किन्ने समय विच रची है? महाराज कहिंदे देखो करते की मित ना जाने किया, असी नहीं जानते। जे सब कुछ असी जान लईए फिर असी तो रब दे बराबर हो गए, कुछ गल्लां ने वो असी नहीं जानते। ना कोई दावा ही कर सकता ज्ञानी ध्यानी भी असी सब कुछ जानते हैं। जपजी साहब च एक बचन आउंदा है, गुरु साहब कहिंदे ने याद रखियो हुक्म विच पैदाइश है पर हुक्म क्या नहीं जा सकता। दीन दुनिया दे मालक दे घर गुरु अमरदास दे भतीजों नौ बीबी अमरो गुरु अंगद साहब दी लखते जिगर नितनिम करदे आ ये तुक पढ़दी है, ज्यों ज्यों किरत चलाए त्यों चली है तब गुण नाही अंत हरे। मतलब की है, कई कहिंदे चंगे काम रब करवाउंदा ते मंदे असी आप करदे आ, भुलेखा कढ दिओ, तुसी कुछ भी नहीं करन जोगे, ना चंगा ना मंदा। जे चंगे काम रब कराउंदा ते मंदे आप करी दे ने, तू ते स्वतंत्र हो गया, ते स्वतंत्र इत्थे कोई रब दे हुक्म चों बाहर नहीं है। जे तू आप काम करन जोगा है फिर तू मौत नूं भी टाल सकदा सी। माता पढ़दी हुंदी सी ज्यों ज्यों किरत चलाए त्यों चली है तब गुण नाही अंत हरे। जिवें प्रालब्ध परमात्मा चलाउंदा है उदां ही चलना पैंदा है। याद रखियो दे हुक्म तों बाहर कोई चल नहीं सकदा। हुक्मी होवण आकार हुक्म ना कहया जाई, उहदे हुक्म च आकार ने। कई कह दिंदे जी फिर जिहड़े मंदे काम करदे उहनां नूं बहाना चंगा मिल गया वी असीं ते माड़ा रब दे हुक्म च ही करदे हां। याद रखियो कर्म उह कराउंदा है, कर्म करवाउंदा उह है, पर सजा तुहानूं भोगणी पैणी है। चंगे मंदे दी, चंगे दा फल चंगा ते मंदे दा मंदा। जदों सजा की गल आउंदी है आप उपराम हो जाता है। हुण सूरज दीआं किरणां कमल दे फुल ते वी पईआं, ओ गंदगी दा ढेर लगा सी उहदे ते वी पईआं, ते किरणां अभेद ने गंदगी दे उस ढेर ते पै के उस ढेर विच वी अभेद ने। मनमुख विच वी रब दी जोत है, गुरमुख विच वी जोत है, पर इहदा मतलब यह नहीं भी सूरज दीआं किरणां गंदगी दे ढेर ते पईआं ते सूरज मैला हो गया। कमल दे फुल ते पईआं ते सूरज विच बहुतियां खुशबोईआं आ गईआं, किरणां हर जगह ही फैला रहा है पर वो आप उपराम रहिंदा है। चंगे मंदे कर्म करवाउंदा है। और याद रखियो पूर्ण तौर ते अज तक इस गल दा भेद कोई पा नहीं सकिया भी ये सारी खेड की है। कहिंदे याद रखियो हुक्म ना कहिया जाई, किवें एडी वड्डी दुनिया चला रहा है, किवें हुक्म मनाउंदा है, किवें हुक्म चलाउंदा है, किवें चंगे मंदे कर्म करवाउंदा है, असल विच इहदा अंत गुरु नानक साहिब कहिंदे कोई पा भी नहीं सकता। हुक्मी होवण आकार हुक्म ना कहिया जाई, हुक्मी होवण जी हुक्म मिलै वड्याई। सारा क्लीयर है, जे तेरी वड्याई है उहदे हुक्म विच है, ते जे लानता ने ते वी उहदे हुक्म विच ने। आखण लगे हुक्मी होवण जी हुक्म मिलै वड्याई, हुक्मी उत्तम नीच हुक्म लिख दुख सुख पाईए है। जिहड़े उच्चे ने ना बड़े पाक ने पवित्र ने, जिन्हां दा अदब है साधु संत ने, वह भी उहदे हुक्म च ही उच्चे ने। जे कोई मनमुख है वह भी उहदे हुक्म विच ही है। लिख जो लिखदा है हुक्म लिख की हुंदा है, दुख सुख पाई है, ये उहदे हुक्म विच ही दुख सुख ने। पर की बयान करिए, हुक्म ना कहिया जाई ये बयान नहीं किया जा सकता। आपां फिर कर की सकते हैं जदों चंगा काम साढ़े कोलों कोई ना आवे, ना चाहुंदे आ भी चंगा काम ना आवे,
ਉਹ ਚਾਹਨਾ ਪੈਦਾ ਹੀ ਨਹੀਂ ਹੋਣ ਦਿੰਦਾ ਚੰਗੇ ਕੰਮ ਦੀ, ਜੇ ਤੋਂ ਮੰਦੇ ਕਰਾਉਣੇ ਮੰਦੇ ਕਰਾਉਂਦਾ ਹੈ, ਪੁਤਲਿਆਂ ਵਾਂਗੂ ਨਚਾਉਂਦਾ ਹੈ ਸਾਨੂੰ। ਕਹਿੰਦੇ ਇੱਕੋ ਹੀ ਤਰੀਕਾ ਹੈ, ਦਾਸ ਤੇਰੇ ਕੀ ਬੇਨਤੀ, ਰਿੱਧ ਕਰ ਪ੍ਰਗਾਸ, ਤੁਮਰੀ ਕਿਰਪਾ ਤੇ ਪਾਰ ਬ੍ਰਹਮ, ਦੋਖਨ ਕੋ ਨਾਸ। ਅਰਦਾਸ ਕੀਤੀ ਜਾ ਸਕਦੀ ਹੈ, ਪਰਮਾਤਮਾ ਚੰਗੇ ਕਰਮ ਕਰਵਾ, ਦੋਸ਼ਾਂ ਦਾ ਨਾਸ਼ ਕਰ, ਸਾਡਾ ਜੰਮਣਾ ਮਰਨਾ ਕੱਟ ਦੇ, ਸਾਨੂੰ ਦੁੱਖਾਂ ਤੋਂ ਨਿਜ਼ਾਕਤ ਬਖਸ਼ ਦੇ। ਕੇਵਲ ਅਰਦਾਸ ਹੈ ਆਪਣੇ ਕੋਲ, ਉਹ ਕਰ ਸਕਦੇ ਹਾਂ ਅਸੀਂ, ਬਾਕੀ ਕਰਮ ਕਰਨ ਜੋਗੇ ਨਹੀਂ ਹੈ। ਸੁਤੰਤਰ ਇੱਥੇ ਦੁਨੀਆਂ ਵਿੱਚ ਕੋਈ ਨਹੀਂ ਹੈ। ਦੀਨ ਦੁਨੀਆਂ ਦੇ ਮਾਲਕ ਅੱਗੇ ਐਸੀ ਅਰਦਾਸ ਅਸੀਂ ਕਰਨੀ ਹੈ। ਕਹਿੰਦੇ ਉਹ ਲਾਰਡ ਪਲੀਜ਼ ਰੇਜ਼ ਮਾਈ ਸਿੰਸ, ਮੇਰੇ ਪਾਪ ਨਾਸ਼ ਕਰ ਦੇ, ਮਿਟਾ ਦੇ, ਖਾਤਮਾ ਕਰ ਦੇ। ਆਈ ਐਮ ਓਨ ਯੋਰ ਮਰਸੀ, ਤੇਰੇ ਚਰਨਾਂ ਵਿੱਚ ਡਿੱਗਿਆ ਹਾਂ। ਇਹ ਦੁੱਖ ਖਹਿੜਾ ਨਹੀਂ ਛੱਡਦੇ, ਇਹ ਵਿਕਾਰ ਖਹਿੜਾ ਨਹੀਂ ਛੱਡਦੇ, ਤੂੰ ਕਿਰਪਾ ਕਰ। ਚੰਗਾ ਕਰਮ ਕਰਨਾ ਚਾਹੁੰਦੇ ਹਾਂ, ਚੰਗਾ ਕਦਮ ਪੱਟਣਾ ਚਾਹੁੰਦੇ ਹਾਂ, ਕਦਮ ਹੀ ਚੰਗਾ ਨਹੀਂ ਪੁੱਟਿਆ ਜਾਂਦਾ। ਅਰਦਾਸ ਕੀਤੀ ਜਾ ਸਕਦੀ ਹੈ, ਹੋਰ ਹੱਥ ਵਿੱਚ ਸਾਡੇ ਕੁਝ ਨਹੀਂ ਹੈ। ਅਰਦਾਸ ਤੋਂ ਲੈਦਾ ਹੋਰ ਇੱਥੇ ਕੁਝ ਨਹੀਂ ਹੈ। ਦੀਨ ਦੁਨੀਆਂ ਦੇ ਮਾਲਕ ਅੱਗੇ ਫੁਰਮਾਨ ਕਰਦੇ ਨੇ, ਕਰਨ ਕਾਰਨ ਸਭ ਆਪੇ, ਸਭਨਾ ਦਾ ਕਾਰਨ ਉਹ ਆਪ ਹੀ ਹੈ। ਸਰਬ ਰਹਿਓ ਭਰਪੂਰ, ਸਗਲ ਕਟ ਰਹਿਓ ਬਿਆਪੇ। ਸਰਬ ਹਰ ਜਗ੍ਹਾ ਦੇ ਉੱਤੇ, ਤਮਾਮ ਜਗ੍ਹਾ ਦੇ ਉੱਤੇ ਪਰਮਾਤਮਾ ਮੌਜੂਦ ਹੈ। ਸਰਬ ਰਹਿਓ ਭਰਪੂਰ, ਭਰਪੂਰ ਕੀ ਹੁੰਦਾ ਹੈ? ਲਬਾਲਬ, ਪੂਰਨ ਤੌਰ 'ਤੇ ਭਰਿਆ, ਜਿਵੇਂ ਘੜਾ ਨੱਕੋ ਨੱਕ ਭਰਿਆ ਹੋਵੇ ਨਾ। ਘੱਟ ਵੱਧ ਨਹੀਂ ਹੈ ਪਰਮਾਤਮਾ, ਚੀਟੀ 'ਤੇ ਕੁੰਚਰ ਸਥੂਲਾ, ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ, ਇਹਨੇ ਵੀ ਕੀੜੀ 'ਚ ਥੋੜ੍ਹਾ ਜਿਹਾ, ਹਾਥੀ 'ਚ ਬਹੁਤਾ ਹੋਵੇਗਾ। ਉਹ ਹਰ ਜਗ੍ਹਾ ਭਰਪੂਰ ਹੈ, ਲਬਾਲਬ ਭਰਿਆ ਹੋਇਆ ਹੈ, ਪਰਿਪੂਰਨ ਹੈ, ਪੂਰਨ ਤੌਰ 'ਤੇ ਹਰ ਜਗ੍ਹਾ ਸੁਭਾਇਮਾਨ ਹੈ ਉਹ ਪਰਮਾਤਮਾ। ਸਗਲ ਕੱਟ ਰਹੇ ਹੋ ਬਿਆਪੇ, ਜਤ ਕਤ ਤੁਮ ਭਰਪੂਰ ਹੋ ਮੇਰੇ ਦੀਨ ਦਿਆਲੀ। ਜਿੱਥੇ ਕਦੇ ਵੇਖੋ ਤੂੰ ਉੱਥੇ ਹੀ ਮੌਜੂਦ ਹੈ। ਇਹ ਥੋੜ੍ਹੀ ਹੈ ਵੀ ਗੁਰੂ ਨਾਨਕ ਸਾਹਿਬ ਭਾਰਤ ਵਰਸ਼ ਦੀ ਧਰਤੀ 'ਤੇ ਹਾਜ਼ਰਾ ਹਜ਼ੂਰ ਨੇ ਤੇ ਤੁਹਾਡਾ ਕਾਕਾ ਪ੍ਰਦੇਸ਼ ਪੜ੍ਹਨ ਚਲਿਆ ਜਾਵੇ ਤੇ ਉੱਥੇ ਬੌੜਦੇ ਨਹੀਂ, ਉੱਥੇ ਅਰਦਾਸ ਸੁਣਦੇ ਨਹੀਂ? ਕੋਈ ਐਸੀ ਜਗ੍ਹਾ ਹੈ ਹੀ ਨਹੀਂ ਹੈ ਜਿੱਥੇ ਉਹਦੀ ਮੌਜੂਦਗੀ ਨਹੀਂ ਹੈ। ਹਰ ਜਗ੍ਹਾ ਪਰਮਾਤਮਾ ਮੌਜੂਦ ਹੈ। ਆਖਣ ਲੱਗੇ ਸਰਬ ਰਹਿਓ ਭਰਪੂਰ, ਸਗਲ ਕੱਟ ਰਹਿਓ ਬਿਆਪੇ। ਸਗਲ ਦੇਖੋ, ਜੇ ਸਗਲ ਦੇ ਅਰਥ ਤੁਸੀਂ ਸਿੱਧੇ ਆਪਣੀ ਭਾਸ਼ਾ ਵਿੱਚ ਕਰੋ ਤੇ ਸਗਲ ਦਾ ਮਤਲਬ ਹਰ ਜਗ੍ਹਾ ਹੈ, ਤੇ ਜੇ ਅਰਬੀ ਵਿੱਚ ਕਰੋਗੇ ਨਾ ਸ਼ਗਲ, ਤੇ ਸ਼ਗਲ ਦਾ ਮਤਲਬ ਹੁੰਦਾ ਹੈ ਕਿਰਤ, ਕਰਮ ਕਰਨਾ। ਇੱਥੇ ਮਤਲਬ ਲੈਣਾ ਹੈ ਸਗਲ ਕੱਟ ਰਹਿਓ ਬਿਆਪੈ। ਘੱਟ ਸਰੀਰ ਨੂੰ ਵੀ ਕਹਿੰਦੇ ਨੇ, ਅੰਤਸ਼ਕਰਨ ਨੂੰ ਕਹਿੰਦੇ ਨੇ, ਮਨ ਨੂੰ ਕਹਿੰਦੇ ਨੇ। ਹਰ ਸਰੀਰ ਵਿੱਚ ਹੈ, ਹਰ ਮਨ ਵਿੱਚ ਹੈ, ਕਿਸੇ ਨੂੰ ਚੇਤਾ ਹੈ, ਕਿਸੇ ਨੂੰ ਚੇਤਾ ਨਹੀਂ, ਪਰ ਮੌਜੂਦ ਹੈ। ਫਾਰਸੀ ਵਿੱਚ, ਅਰਬੀ ਵਿੱਚ ਜੇ ਕਰਨੇ ਨੇ ਤੇ ਸ਼ਗਲ ਦਾ ਮਤਲਬ ਹੋ ਗਿਆ ਕਿਰਤ, ਕਰਮ। ਹਰ ਕਰਮ ਵਿੱਚ ਤੂੰ ਮੌਜੂਦ ਹੈ, ਚੰਗੇ ਮੰਦੇ ਜਿੰਨੇ ਵੀ ਕਰਮ ਹੋ ਰਹੇ ਨੇ, ਹਰ ਜਗ੍ਹਾ ਤੇਰਾ ਵਾਸਾ ਹੈ। ਅੱਛਾ, ਸਗਲ ਅਰਬੀ ਵਿੱਚ ਦੂਸਰਾ ਅਰਥ ਰੱਖਦਾ ਹੈ ਬਦ ਦਿਮਾਗ। ਜਿਨ੍ਹਾਂ ਦੀ ਸੁਰਤੀ ਬਿਰਤੀ ਉੱਚੀ ਹੈ, ਇਹ ਨਹੀਂ ਵੀ ਉਹਨਾਂ ਵਿੱਚ ਰੱਬ ਤੇ ਹੈਗਾ ਤੇ ਜਿਹੜੇ ਮੂਰਖ ਤੁਰੇ ਫਿਰਦੇ ਨੇ ਉਹਨਾਂ 'ਚ ਰੱਬ ਦਾ ਵਾਸਾ ਨਹੀਂ ਹੈ, ਮੂਰਖਾਂ 'ਚ ਵੀ ਵੱਸਦਾ ਹੈ। ਭਾਵ ਕਿ ਕੋਈ ਚੰਗਾ, ਕੋਈ ਮੰਦਾ, ਕੋਈ ਉੱਚਾ, ਕੋਈ ਨੀਵਾਂ, ਕੋਈ ਸਾਕਤ, ਕੋਈ ਸੰਤ, ਕੋਈ ਐਸੀ ਜਗ੍ਹਾ ਹੈ ਹੀ ਨਹੀਂ ਹੈ ਵੀ ਜਿੱਥੇ ਰੱਬ ਨਾ ਵੱਸਦਾ ਹੋਵੇ। ਮਹਾਰਾਜ ਕਹਿੰਦੇ ਗੁਰੂ ਅਰਜਨ ਸਾਹਿਬ, ਸਰਬ ਰਹਿਓ ਭਰਪੂਰ, ਸਗਲ ਕੱਟ ਰਹਿਓ ਬਿਆਪੇ। ਹਰ ਜਗ੍ਹਾ ਵਿਆਪਤ ਹੈ, ਹਰ ਘੱਟ ਵਿੱਚ ਵਿਆਪਤ ਹੈ, ਹਰ ਸਰੀਰ ਵਿੱਚ ਵਿਆਪਤ ਹੈ, ਹਰ ਜ਼ਰੇ ਵਿੱਚ ਵਿਆਪਤ ਹੈ, ਹਰ ਦੇਸ਼ ਵਿੱਚ ਵਿਆਪਤ ਹੈ। ਘੱਟ ਰਸਤੇ ਨੂੰ ਵੀ ਕਹਿੰਦੇ ਨੇ, ਹਰ ਰਸਤੇ ਉੱਪਰ ਵਿਆਪਤ ਹੈ। ਅੱਗੇ ਫੁਰਮਾਨ ਕਰਦੇ ਨੇ, ਵਿਆਪਤ ਦੇਖੀਐ ਜਗਤ ਜਾਣੈ ਕੌਣ ਤੇਰੀ ਗਤ, ਸਰਬ ਕੀ ਰੱਖਿਆ ਕਰੈ ਆਪੇ ਹਰ ਪਤ। ਐ ਪਰਮਾਤਮਾ ਵਿਆਪਤ, ਫੈਲਿਆ ਹੋਇਆ, ਤੇਰਾ ਫੈਲਾ ਸਮੁੱਚੇ ਬ੍ਰਹਿਮੰਡ ਦੇ ਅੰਦਰ ਹੈ।
व्यापत विद्यमान हर जगह मौजूद पसरिया फैलिया जिसका पसारा है। ऐ परमात्मा दीन दुनिया दे मालक व्यापत देखिए जगत जानने कौन तेरी गत। तू हर जगह मौजूद है, हर जरे विच मौजूद है, मौजूद हुंदिया भी तेरी गत नू तेरी मर्यादा नू तेरी समुची ताकत नू असी जान नहीं सकते। तू किवें हर जगह एक सार मौजूद रहना है ये तेरी गत असी नहीं समझ सकते। सो साड़ी समझ तो ये गल्लां पातशाह बाहर ने, सानू ये गल्लां समझ विच नहीं आउंदियां। गत दा मतलब चाल भी है, गत दा मतलब मर्यादा भी है, दशा भी है, हालत भी है, अवस्था भी है। तेरी अवस्था तेरी ताकत तेरी दशा तेरी ताकत नू कौन बयान कर सकता है? कोई दुनिया ते बयान नहीं कर सकता। परमेशर लई जदों वरतदे आं भी परमेशर दी गत तो साफ है भी परमेशर दी जिहड़ी लीला है खेल है दुनिया दी रचना है मर्यादा है इस नू कोई जान नहीं सकता। व्यापत देखिए जगत जान कौन तेरी गत, सर्ब की रखिया करै आपे हर पत। आपे हर पत तू सारिआं दा पति है ते पति पत रखदा है, इज्जत आबरू रखदा है, पति सिर दा साईं हुंदा है। पत दा मतलब इज्जत भी है, पत दा मतलब पति भी है। कहिंदे सर्ब की रखिया करै, सारिआं दी रखिया करदा है जिवें इस्तरी दी रखिया उहदा पति करदा है। इदां सारिआं दे सिर दा तू खसम है। बिघन ना को लागता गुर पह अरदास, रखिया किन्हां दी करेगा जिहड़े अरदास करदे ने। विघन किन्हां दे जीवन चों खत्म होणगे जिहड़े अरदास करदे ने, जिहड़े गुरु नानक निरंकारी अगे परमात्मा दे अगे तरले लैंदे ने, आखण लगे सर्ब की रखिया करै आपे हर पत। सर्ब सत पुरशां दी रखिया करदा हैं जिहड़े जिहड़े तेरे नाल जुड़ जांदे ने, तेरे गुण गाउंदे ने, तैनू पुकार करदे ने। आवाज दोगे तो फिर ही रखिया करेगा, आवाज नहीं आउंदा। इउं सारिआं दा रखियक तू आप है। बिघन ना को लागता गुर पह अरदास, रखवाला गोबिंद राय भगतन की रास। भगतां दा रखवाला है गुरु। तुसीं इतिहास पढ़दे हो गुरु नानक साहिब सच्चे पातशाह उस समय असाम देश विच पूर्वी बंगाल दा एक जिला, पूर्वी बंगाल दा एक जिला है जिहदा नाम कामरूप है। उत्थे संगतां नूं तार दे ते भरथरी दे आश्रम विच चले गए। भूटान दी सरहद ते जिला है, भरथर जोगी दे कोल गए। भरथरी जोगी दी उम्र बड़ी सी पातशाह दे वेले, 1400-1500 साल उम्र सी उहदी। हुण तुसीं आखोगे गप्पां वड्डी जांदे जे, ते वाकया ही गप किहा जा सकदा सी जे बाणी विच भरथरी नाल गलबात गलबात दा जिक्र ना हुंदा गुरु नानक साहिब दा। एक कैलेंडर प्रचलित है ना, विक्रमी कैलेंडर, ये राजा विक्रमादित्य दे नाम ते है। होर कोई उहदा कैलेंडर नहीं है, उहदे नाम ते है, राजा विक्रमादित्य। इहदा भरा सी ये प्रितहर, भरथरी इहदा भरा सी। अज उस कैलेंडर नूं चलदे नूं वेखो किन्ने वरे हो गए ने, देखो किन 2000 तो उपर वरा हो गया। इहदा मतलब भी राजा विक्रमादित्य उस समय तकरीबन 2000 तो उत्ते साल हो गए ने उसनूं होए नूं, ते उहदा छोटा भरा सी प्रितहर राजा भरथरी जिहड़ा जोगी हो गया सी। पर पुराने आम दे नाल इहने उमर वधाई सी, किवें जी, साह मुकदे ने ते उमर मुकदी है, ते जोगी साह ही लैणों हट जांदे ने, कुछ समा साह रोक लैंदे ने। तुसीं आ जिहड़े बच्चे स्विमिंग करदे ने ना, कंपीटिशन भी लड़दे ने, तुसीं वेखोगे भी एक बच्चा तो वह है जिहड़ा 20-25 सैकेंड साह रोकदा है, ते एक वह है जिहड़ा 2-2 मिनट भी रोक के चुभी ला लैंदा है। ये आपो अपनी अवस्था है, अभ्यास है। जोगी अभ्यास करके प्राणायाम करके साहां नूं रोक लैंदे ने ते उम्र वधाउंदे ने।
ਔਰ ਨਹੀਂ ਸੀ ਮੰਨਣ ਵਿੱਚ ਆ ਸਕਦੀ ਗੱਲ, ਇੰਨੀ ਉਮਰ ਹੋ ਨਹੀਂ ਸਕਦੀ, ਪਰ ਬਾਣੀ ਮਿਥਿਹਾਸ ਨਹੀਂ ਲਿਖਦੀ, ਮਿਥ ਹੁੰਦਾ ਝੂਠ। ਤੇ ਦਾਸ ਇਹ ਕਈ ਵਾਰ ਕਹਿੰਦਾ ਹੁੰਦਾ, ਸਾਨੂੰ ਗੁਰੂ ਕਹਿੰਦਾ ਹੈ ਬੋਲੀਏ ਸੱਚ ਧਰਮ ਝੂਠ ਨਾ ਬੋਲੀਏ, ਸਾਨੂੰ ਆਖੇ ਸੱਚ ਬੋਲੋ ਤੇ ਆਪ ਮਿਥ ਲਿਖ ਦੇਵੇ ਝੂਠ ਲਿਖ ਦੇਵੇ ਉਦਾਹਰਨਾਂ ਝੂਠੀਆਂ ਦੇਵੇ, ਇਹ ਗੁਰੂ ਨਹੀਂ ਕਰ ਸਕਦਾ। ਜੇ ਭਰਥਰੀ ਹੋਇਆ ਹੈ ਤੇ ਭਰਥਰੀ ਨਾਲ ਗੱਲਬਾਤ ਚੱਲੀ ਹੈ। ਕਾਮਰੂਪ ਸੰਗਤਾਂ ਨੂੰ ਤਾਰਦੇ ਨੇ, ਉੱਥੇ ਆਸ਼ਰਮ ਹੈ ਭਰਥਰੀ ਦਾ, ਉਹਦੇ ਨਾਲ ਵਿਚਾਰ ਚਰਚਾ ਵੀ ਹੋਈ। ਔਰ ਇਹ ਨਾ ਤੁਸੀਂ ਗੁਰੂ ਗ੍ਰੰਥ ਸਾਹਿਬ ਵਿੱਚ ਵਾਰ ਵਾਰ ਪੜ੍ਹੋਗੇ, ਕਹੋ ਨਾਨਕ ਸੁਣ ਭਰਥਰ ਜੋਗੀ। ਜੇ ਭਰਥਰੀ ਜੋਗੀ ਪਹਿਲਾਂ ਹੋ ਕੇ ਮਰ ਗਿਆ ਸੀ ਤੇ ਗੁਰੂ ਨਾਨਕ ਸਾਹਿਬ ਹਵਾ 'ਚ ਹੀ ਗੱਲਾਂ ਕਰੀ ਜਾਂਦੇ ਨੇ? ਐਂ ਆਹਮੋ ਸਾਹਮਣੇ ਕਹਿੰਦੇ ਕਹੋ ਨਾਨਕ ਸੁਣ ਭਰਥਰ ਜੋਗੀ ਪਾਰ ਬ੍ਰਹਮ ਲਿਵ ਏਕੰ। ਕਹਿੰਦੇ ਪਰਮਾਤਮਾ ਐ ਭਰਥਰ ਜੋਗੀ ਸੁਣ, ਪਰਮਾਤਮਾ ਵਿੱਚ ਲਿਵ ਲਾ, ਪ੍ਰਭੂ ਚਰਨਾਂ ਵਿੱਚ ਜੁੜਨਾ ਕਰ, ਉਹੀ ਸਾਰਿਆਂ ਨੂੰ ਸਹਾਰਾ ਦਿੰਦਾ ਹੈ। ਇੱਕ ਵਾਰ ਫਿਰ ਕਹਿੰਦੇ ਨੇ ਕਹੋ ਨਾਨਕ ਸੁਣ ਭਰਥਰ ਜੋਗੀ ਖੀਵਾ ਅੰਮ੍ਰਿਤ ਧਾਰੈ। ਆਵਾਜ਼ ਦੇ ਕੇ ਕਹਿ ਰਹੇ ਨੇ ਵੀ ਭਰਥਰੀ ਮੇਰੀ ਗੱਲ ਸੁਣ ਧਿਆਨ ਨਾਲ, ਜਿਵੇਂ ਆਪਾਂ ਬੱਚਿਆਂ ਨੂੰ ਸਮਝਾਉਂਦੇ ਹਾਂ। ਹੋਵੇਗਾ ਜਿੰਨੀ ਮਰਜ਼ੀ ਉਮਰ ਹੋਵੇ, ਸਤਿਗੁਰੂ ਨਾਨਕ ਜਿਨ੍ਹਾਂ ਬਾਰੇ ਬਾਣੀ ਕਹਿੰਦੀ ਹੈ ਸਭ ਤੇ ਵੱਡਾ ਸਤਿਗੁਰ ਨਾਨਕ, ਸਭ ਜੋਗੀ ਦੇਵੀ ਦੇਵਤੇ ਉਹਦੇ ਅਧੀਨ ਨੇ, ਕੋਈ ਬਾਹਰ ਨਹੀਂ ਹੈ, ਸਾਰਿਆਂ ਨੂੰ ਉਪਦੇਸ਼ ਕਰਦਾ ਹੈ। ਉਹਦੇ ਆਸ਼ਰਮ ਚੋਂ ਥੋੜ੍ਹਾ ਜਿਹਾ ਅਗਾਂਹ ਚਲੇ ਗਏ, ਉਹਨੂੰ ਗਿਆਨ ਕਰਵਾ ਕੇ ਅਗਾਂਹ ਚਲੇ ਗਏ। ਹੁਣ ਸਾਨੂੰ ਇਹ ਦਰਸਾਉਣਾ ਸੀ ਵੀ ਗੁਰੂ ਨੂੰ ਯਾਦ ਕਰਨਾ ਨਾ ਛੱਡਿਓ, ਦੁੱਖ ਸੁੱਖ ਵਿੱਚ ਗੁਰੂ ਤੋਂ ਲਹਿਦਾ ਕੋਈ ਆਸਰਾ ਨਹੀਂ ਹੈ ਦੁਨੀਆਂ 'ਤੇ। ਆਪ ਹੀ ਪ੍ਰੇਰਦਾ ਨਾ ਸਾਰਿਆਂ ਦੇ ਮਨ, ਆਪ ਹੀ ਨਿਤਨੇਮ ਕਰਵਾ ਲੈਂਦਾ, ਆਪ ਹੀ ਦਲਿੱਦਰ ਪਾ ਦਿੰਦਾ ਹੈ, ਸਾਰਿਆਂ ਦੇ ਉੱਤੇ ਉਹਦਾ ਹੁਕਮ ਚੱਲਦਾ ਹੈ। ਉਹਦੀ ਦੇਵ ਨੇ ਤਹਿਸੀ ਭਾਈ ਮਰਦਾਨਾ ਜੀ ਅਤੇ ਬਾਲਾ ਜੀ ਕੋਲ ਬੈਠੇ, ਇਹ ਬਚਨ ਭਾਈ ਬਾਲਾ ਜੀ ਗੁਰੂ ਅੰਗਦ ਸਾਹਿਬ ਨੂੰ ਸੁਣਾਉਂਦੇ ਨੇ, ਜਿਹੜਾ ਤੁਹਾਡੇ ਨਾਲ ਸਾਂਝਾ ਕਰਨ ਲੱਗਾ। ਕਹਿੰਦੇ ਅਸੀਂ ਕੋਲ ਬੈਠੇ ਸੀ ਗੁਰੂ ਨਾਨਕ ਸਾਹਿਬ ਦੇ, ਅਤੇ ਗੁਰੂ ਨਾਨਕ ਸਾਹਿਬ ਦੇ ਕੋਲ ਬੈਠਿਆਂ ਕਹਿੰਦੇ ਬੜੇ ਸਤਿਕਾਰਯੋਗ ਭਾਈ ਮਰਦਾਨਾ ਜੀ, ਕਹਿੰਦੇ ਗੁਰੂ ਨਾਨਕ ਸਾਹਿਬ ਪਰਿਵਾਰ ਨੂੰ ਮਿਲ ਆਈਏ, ਯਾਦ ਆਈ ਹੈ ਬੱਚਿਆਂ ਦੀ, ਪਰਿਵਾਰ ਦੀ, ਮਿਲਣ ਆਵਾਂ ਫਿਰ ਆ ਜਾਵਾਂਗਾ। ਅਤੇ ਗੁਰੂ ਨਾਨਕ ਸਾਹਿਬ ਕਹਿੰਦੇ ਭਾਈ ਮਰਦਾਨਿਆਂ ਜੰਗਲ ਬੜਾ ਗੂੜਾ ਹੈ, ਕਈ ਬਲਾਵਾਂ ਨੇ ਇੱਥੇ, ਕੋਈ ਦੁੱਖ ਨਾ ਘੇਰ ਲਵੇ। ਹੁਣ ਜਿਹੜੇ ਕਾਰਜ ਨੂੰ ਆਏ ਹਾਂ ਸੰਗਤਾਂ ਨੂੰ ਤਾਰਨਾ, ਇਹ ਕਾਰਜ ਕਰ ਲਈਏ, ਫਿਰ ਜਾਣਾ ਹੀ ਹੈ ਪਿੰਡ ਨੂੰ, ਵਾਪਸ ਜਾਣਾ ਹੀ ਹੈ, ਜਾ ਕੇ ਮਿਲ ਲਿਓ। ਨਹੀਂ, ਮਨ ਦੇ ਅੰਦਰ ਇਹ ਜਿੱਦ ਆ ਗਈ ਵੀ ਮਿਲਣਾ ਹੈ, ਪਰਿਵਾਰ ਨੂੰ ਮਿਲਣਾ ਹੈ, ਪਰਿਵਾਰ ਨੂੰ ਮਿਲਣਾ ਚਾਹੁੰਦੇ ਹਾਂ ਅਸੀਂ। ਅਤੇ ਭਾਈ ਬਾਲਾ ਜੀ ਕਹਿੰਦੇ ਵੀ ਅਸੀਂ ਵੀ ਬੇਨਤੀ ਕੀਤੀ ਵੀ ਭਾਈ ਮਰਦਾਨਾ ਜੀ, ਗੁਰੂ ਨਾਨਕ ਸਾਹਿਬ ਨੇ ਤੁਹਾਨੂੰ ਕਹਿ ਦਿੱਤਾ ਹੈ, ਸ੍ਰੀ ਗੁਰੂ ਕਹੈ ਨਾ ਜਾਹੋ ਅਬ, ਨਾ ਜਾਓ ਹੁਣ, ਗੁਰੂ ਨੇ ਕਹਿ ਦਿੱਤਾ ਹੈ ਅਤੇ ਹੁਕਮ ਮੰਨਣਾ ਚਾਹੀਦਾ ਹੈ। ਵੈਸੇ ਵੀ ਤੁਹਾਨੂੰ ਇਸ ਗੱਲ ਦਾ ਚੰਗੀ ਤਰ੍ਹਾਂ ਗਿਆਨ ਹੈ, ਗੁਰੂ ਨਾਨਕ ਪਰਮਾਤਮਾ ਦਾ ਸਰੂਪ ਨੇ, ਕਿਉਂ ਭੁੱਲੋ ਹੋ ਉਰ ਕਰੋ ਵਿਚਾਰਾ। ਭਾਈ ਬਾਲਾ ਜੀ ਕਹਿੰਦੇ ਨੇ ਭਾਈ ਮਰਦਾਨਾ ਜੀ, ਕਿਉਂ ਭੁੱਲੋ ਹੋ ਉਰ ਕਰੋ ਵਿਚਾਰਾ, ਸ੍ਰੀ ਨਾਨਕ ਤਨ ਏਕੰਕਾਰਾ। ਗੁਰੂ ਨਾਨਕ ਪਰਮਾਤਮਾ ਨੇ ਉਹ ਹੀਰੇ ਨੂੰ ਛੱਡ ਕੇ ਕੱਚ ਦੇ ਵਪਾਰ ਲਈ ਚੱਲਿਆ ਹੈ ਭਾਈ ਮਰਦਾਨਿਆ, ਇਹ ਸੌਦਾ ਘਾਟੇ ਬੰਦਾ ਹੀ, ਨਾ ਜਾ। ਪਰ ਮਨ ਹੈ ਨਾ, ਮਨ ਮਨ ਜੋ ਧਾਰ ਲਵੇ, ਨਾਲੇ ਗੁਰੂ ਨਾਨਕ ਸਾਹਿਬ ਨੇ ਆਪ ਹੀ ਸਾਨੂੰ ਸਿੱਖਿਆ ਦੇਣ ਲਈ ਇਹ ਕੌਤਕ ਰਚੇ ਨੇ, ਅਤੇ ਗੁਰੂ ਨਾਨਕ ਸਾਹਿਬ ਦੇ ਹੁਕਮ ਤੋਂ ਬਾਹਰ ਭਾਈ ਮਰਦਾਨਾ ਜੀ ਨਹੀਂ ਚੱਲਦੇ। ਸਾਨੂੰ ਵੀ ਕੁਝ ਆਪਣੀਆਂ ਬਰਕਤਾਂ ਦਾ ਗਿਆਨ ਕਰਾਉਣਾ ਹੈ। ਭਾਈ ਬਾਲਾ ਕਹਿੰਦੇ ਪਾਰਸ ਨੂੰ ਛੱਡ ਕੇ ਕੱਚ ਵੱਲ ਚੱਲਿਆ ਹੈ, ਹੀਰੇ ਨੂੰ ਛੱਡ ਕੇ ਕੱਚ ਵੱਲ ਚੱਲਿਆ ਹੈ, ਨਾ ਜਾ। ਪਰ ਪਰਿਵਾਰ ਦਾ ਵਿਛੋੜਾ ਵੀ ਬੜੀ ਵੱਡੀ ਤਾਕਤ ਹੈ। ਪੁਰਾਣੇ ਸਮੇਂ ਵਿੱਚ ਸਿੰਘਾਂ ਨੂੰ ਮੁਗਲ ਲੋਕ ਸਜ਼ਾ ਦਿੰਦੇ ਸਨ ਜ਼ੰਬੂਰਾਂ ਨਾਲ ਮਾਸ ਨੋਚ ਲੈਣ, ਜਿਵੇਂ ਬਾਬਾ ਬੰਦਾ ਸਿੰਘ ਬਹਾਦਰ ਦਾ ਨੋਚਿਆ ਸੀ, ਘੋ ਘੋ ਕੇ ਸ਼ਹੀਦ ਕਰਨਾ। ਕਹਿੰਦੇ ਜ਼ੰਬੂਰ ਨਾਲ ਨੋਚੇ ਮਾਸ ਦਾ ਦੁੱਖ ਬੜਾ ਹੈ, ਪਰ ਜ਼ੰਬੂਰ ਦੇ ਦਿੱਤੇ ਦੁੱਖ ਨਾਲੋਂ ਵੀ
ਆਪਣੇ ਪਿਆਰੇ ਦੇ ਵਿਛੋੜੇ ਦਾ ਦੁੱਖ ਬਹੁਤਾ ਆਉਂਦਾ ਹੈ। ਵੀ ਸ਼ੋਹੇ ਜੰਬੂਰ, ਵੀ ਸ਼ੋਹੇ ਜੰਬੂਰ ਖਵੇ ਨਾ ਮੰਜਨ ਗਾਖੜੇ, ਬੜਾ ਭਾਰਾ ਦੁੱਖ ਹੈ ਵਿਛੋੜੇ ਦਾ। ਨਾ ਰਿਹਾ ਗਿਆ, ਚੱਲ ਪਏ ਥੋੜ੍ਹਾ ਜਿਹਾ ਜੰਗਲ ਵਿੱਚ ਗਾਂ ਗਏ ਅਤੇ ਉੱਥੇ ਕੌਡਾ ਰਾਕਸ਼ ਰਹਿੰਦਾ ਸੀ, ਉਹਨੇ ਕਾਬੂ ਕਰ ਲਿਆ ਅਤੇ ਬੰਨ ਲਿਆ ਬੰਨ। ਅਤੇ ਜਦੋਂ ਭਾਈ ਮਰਦਾਨੇ ਨੂੰ ਬੰਨ ਲਿਆ ਨਾ, ਅਤੇ ਸਹਿ ਸੁਭਾਅ ਮਨ ਵਿੱਚ ਇਹ ਯਾਦ ਆ ਗਈ ਵੀ ਮੈਂ ਬਚਨ ਨਹੀਂ ਮੰਨਿਆ ਗੁਰੂ ਨਾਨਕ ਸਾਹਿਬ ਦਾ, ਇਸ ਲਈ ਹੁਣ ਸਜ਼ਾ ਮਿਲਣ ਲੱਗੀ ਹੈ। ਯਦ ਪਕੀਨੋ ਹੈ ਅਪਰਾਧਾ ਅਹੇ ਯਥਾਰਥ ਮੋਕੋ ਵਾਧਾ, ਮੈਨੂੰ ਬੰਨਿਆ ਹੀ ਤਾਂ ਹੈ, ਗੁਰੂ ਦਾ ਹੁਕਮ ਨਹੀਂ ਮੰਨਿਆ। ਅਤੇ ਕੌਡੇ ਰਾਕਸ਼ ਨੇ ਕੜਾਇਆ ਤੱਤਾ ਕਰ ਲਿਆ ਵੀ ਤਲ ਤੁਲ ਕੇ ਛੱਕਦੇ ਹੈ, ਕੱਚਾ ਬੰਦਾ ਖਾਣਾ ਕਿਹੜਾ ਸੌਖਾ ਹੈ, ਕਹਿੰਦਾ ਤਲ ਕੇ ਛੱਕਦੇ ਹੈ ਭਾਈ ਮਰਦਾਨੇ ਨੂੰ। ਅਤੇ ਜਦੋਂ ਦੁੱਖ ਹੋਵੇ ਨਾ ਦੁੱਖ, ਯਾਦ ਬੜੀ ਛੇਤੀ ਆਉਂਦਾ ਹੈ, ਰੱਬ ਆ ਗਿਆ ਯਾਦ, ਅੰਤਰ ਧਿਆਨ ਹੋਏ, ਕਹਿੰਦੇ ਠੀਕ ਹੈ ਮੇਰੇ ਕੋਲੋਂ ਗਲਤੀ ਹੋ ਗਈ, ਠੀਕ ਹੈ ਮੈਂ ਤੁਹਾਡਾ ਹੁਕਮ ਨਹੀਂ ਮੰਨਿਆ, ਪਰ ਤੂੰ ਐ ਗੁਰੂ ਨਾਨਕ ਐਸੀਆਂ ਬਰਕਤਾਂ ਦਾ ਮਾਲਕ ਹੈ, ਜਿਹੜਾ ਇੱਕ ਵਾਰ ਵੀ ਤੇਰੇ ਚਰਨਾਂ ਨਾਲ ਲੱਗ ਜਾਵੇ ਤਤੀ ਵਾਹ ਨਹੀਂ ਲੱਗਣ ਦਿੰਦਾ, ਮੈਂ ਤਾਂ ਬੜੇ ਲੰਮੇ ਸਮੇਂ ਤੋਂ ਤੇਰੇ ਦਰ ਦਾ ਸੇਵਾਦਾਰ ਹਾਂ, ਅਤੇ ਮੈਨੂੰ ਭਰੋਸਾ ਹੈ ਵੀ ਮੇਰਾ ਰਾਕਸ਼ ਇਹ ਕੁਝ ਵਿਗਾੜ ਨਹੀਂ ਸਕਦਾ, ਮੇਰਾ ਪ੍ਰੀਤਮ, ਮੇਰਾ ਪਿਆਰਾ ਪ੍ਰੀਤਮ ਸਤਿਗੁਰ ਰਖਵਾਲਾ, ਉਹ ਰੱਖਿਆ ਕਰਨ ਵਾਲਾ ਹੈ। ਯਾਦ ਕੀਤਾ ਅਤੇ ਗੁਰੂ ਨਾਨਕ ਸਾਹਿਬ ਨੇ ਬਿਨ ਬੋਲਿਆ ਸਭ ਕਿਸ ਜਾਣਦਾ, ਕਈ ਕੋਹ ਦੀ ਦੂਰੀ 'ਤੇ ਅੰਤਰ ਧਿਆਨ ਹੋਇਆ, ਬੁੱਝ ਲਿਆ ਵੀ ਭਾਈ ਮਰਦਾਨਾ ਹੁਣ ਰਾਕਸ਼ ਦੇ ਕਾਬੂ ਆਇਆ। ਕਹਿੰਦੇ ਚੱਲ ਬਾਲਿਆ, ਰੱਖਿਆ ਕਰਨੀ ਹੈ ਉਸਦੀ। ਅਤੇ ਬਾਲਾ ਜੀ ਕਹਿੰਦੇ ਮਹਾਰਾਜ ਫਿਰ ਛੇਤੀ ਚੱਲੀਏ, ਜੇ ਬਹੁਤੀ ਅੜਚਣ ਵਿੱਚ ਹੈ ਤਾਂ ਛੇਤੀ ਚੱਲੀਏ। ਮਹਾਰਾਜ ਚੱਲ ਪਏ। ਅੱਜ ਕੱਲ੍ਹ ਵੀ ਬੰਦੇ ਨੂੰ ਬੰਦਾ ਖਾ ਲੈਂਦਾ ਜੀ, ਜੇ ਤੁਸੀਂ ਸਰਚ ਕਰਨਾ ਹੋਵੇ ਨਾ ਤਾਂ ਗੂਗਲ 'ਤੇ ਸਰਚ ਕਰਿਓ ਹਿਊਮਨ ਕੈਨੀਬਲਿਜ਼ਮ, ਹਿਊਮਨ ਕੈਨੀਬਲਿਜ਼ਮ, ਬੰਦੇ ਨੂੰ ਬੰਦਾ ਖਾਂਦਾ, ਬੰਦੇ ਦੀਆਂ ਔਰਗਨਸ ਬੰਦਾ ਖਾਂਦਾ। ਅਤੇ ਕੌਡੇ ਰਾਕਸ਼ ਦਾ ਨਾਂ ਸੁਣ ਕੇ ਹੋਰ ਤਰ੍ਹਾਂ ਨਾ ਹੋ ਜਾਇਆ ਕਰੋ ਵੀ ਇਹ ਰਾਕਸ਼ ਕਿੱਥੋਂ ਲੈ ਆਉਂਦਾ ਦੁਨੀਆ 'ਤੇ, ਇੱਥੇ ਕਈ ਨੇ ਜੰਗਲਾਂ ਵਿੱਚ ਬੰਦੇ ਨੂੰ ਬੰਦਾ ਹੀ ਖਾ ਜਾਂਦਾ ਹੈ, ਹਿਊਮਨ ਕੈਨੀਬਲਿਜ਼ਮ ਕਹਿੰਦੇ ਨੇ ਉਸਨੂੰ। ਯਾਦ ਰੱਖਿਓ, ਸਾਹਮਣੇ ਕੜਾਇਆ ਤਪਦਾ ਸੀ ਗੁਰੂ ਨਾਨਕ ਸਾਹਿਬ ਅਤੇ ਭਾਈ ਬਾਲਾ ਜੀ ਪਹੁੰਚ ਗਏ, ਅਤੇ ਸਾਹਮਣੇ ਕੜਾਇਆ ਤਪਦਾ ਸੀ, ਕੌਡਾ ਰਾਕਸ਼ ਆਪਣੇ ਕੰਮ ਕਾਰ ਵਿੱਚ ਰੁੱਝਾ, ਅਤੇ ਗੁਰੂ ਨਾਨਕ ਸਾਹਿਬ ਭਾਈ ਮਰਦਾਨੇ ਨੂੰ ਕਹਿੰਦੇ ਭਾਈ ਮਰਦਾਨਿਆਂ ਗਿਆ ਨਹੀਂ ਪਰਿਵਾਰ ਕੋਲ। ਅਤੇ ਕਹਿੰਦਾ ਮਹਾਰਾਜ ਪਰਿਵਾਰ ਦਾ ਤਾਂ ਪਤਾ ਨਹੀਂ, ਜੇ ਜਮਾਂ ਕੋਲ ਜ਼ਰੂਰ ਇਸਨੇ ਘੱਲ ਦੇਣਾ ਜੇ ਤੁਹਾਡਾ ਸਿਰ 'ਤੇ ਹੱਥ ਨਾ ਰਿਹਾ ਤੇ, ਅਤੇ ਕਿਰਪਾ ਕਰੋ ਰੱਖਿਆ ਕਰੋ। ਪਾਤਸ਼ਾਹ ਕਹਿੰਦੇ ਠੀਕ ਹੈ, ਕਹਿੰਦੇ ਚੱਲ ਬਾਲਿਆ ਓਹਲੇ ਹੋ ਜਾ, ਓਹਲੇ ਹੋ ਗਏ, ਕੜਾਇਆ ਤਪ ਗਿਆ, ਬੰਨੇ ਹੋਏ ਮੁਸ਼ਕਾਂ ਬੰਨੇ ਹੋਏ ਭਾਈ ਮਰਦਾਨੇ ਨੂੰ ਚੁੱਕ ਕੇ ਕੌਡੇ ਨੇ ਕੜਾਹੇ ਵਿੱਚ ਮਾਰਿਆ, ਚੁੱਕ ਕੇ ਕੜਾਹੇ ਵਿੱਚ ਸੁੱਟਿਆ ਜਿਵੇਂ ਪਕੌੜੇ ਤਲੀਦੇ ਨੇ ਤਲਣ ਲੱਗਾ ਹੈ। ਅਤੇ ਭਾਈ ਮਰਦਾਨਾ ਸਹਿ ਸੁਭਾਅ ਕਹਿੰਦਾ ਹੈ ਗੁਰੂ ਨਾਨਕ ਰੱਖਿਆ ਕਰ। ਜਦੋਂ ਅਰਦਾਸ ਨਿਕਲੀ, ਜਦੋਂ ਗਲੂਏ ਮੁਬਾਰਕ ਤੋਂ ਬੋਲ ਨਿਕਲੇ, ਤੇ ਯਾਦ ਰੱਖਿਓ ਜੋ ਜਨ ਕਰੈ ਕੀਰਤਨ ਗੋਪਾਲ ਤਿਸ ਕੋ ਪੋਹੇ ਨਾ ਸਕੈ ਜਮਕਾਲ। ਇੱਕ ਵਾਰ ਕੀਰਤੀ ਗਾਉਣ ਵਾਲੇ ਨੂੰ ਦੁੱਖ ਨਹੀਂ ਲੱਗਣ ਦਿੰਦਾ ਗੁਰੂ ਨਾਨਕ। ਬਾਬਾ ਮਰਦਾਨਾ ਤੇ ਦਿਨ ਰਾਤ ਕੀਰਤਨ ਗਾਉਂਦਾ ਸੀ ਉਹਦੇ ਦਰ ਤੇ। ਤੇਲ ਦਾ ਕੜਾਇਆ ਹੋ ਗਿਆ ਠੰਡਾ, ਵਿੱਚ ਸੁੱਟ ਦਿੱਤਾ ਤੇਲ ਦੇ, ਤੇਲ ਦਾ ਕੜਾਇਆ ਹੋ ਗਿਆ ਠੰਡਾ, ਤੇ ਮੈਂ ਗੁਰੂ ਗ੍ਰੰਥ ਸਾਹਿਬ ਨੂੰ ਪੁੱਛਾਂ ਵੀ ਤੇਲ ਠੰਡਾ ਇੱਦਾਂ ਹੋ ਸਕਦਾ? ਕਹਿੰਦੇ ਗੁਰ ਕਰਤਾ ਗੁਰ ਕਰਨਾ ਜੋਗ, ਗੁਰ ਕਰਤਾ ਗੁਰ ਕਰਨਾ ਜੋਗ, ਗੁਰ ਪਰਮੇਸ਼ਰ ਹੈ ਪੀ ਹੋਗ, ਗੁਰੂ ਜੋ ਚਾਹੇ ਹੋ ਸਕਦਾ ਹੈ। ਇਸੇ ਕਰਕੇ ਦੀਨ ਦੁਨੀਆ ਦੇ ਮਾਲਕ ਗੁਰੂ ਅਰਜਨ ਸਾਹਿਬ ਕਹਿੰਦੇ ਨੇ ਵਿਆਪਤ ਦੇਖੀਐ ਜਗਤ ਜਾਣੈ ਕੌਣ ਤੇਰੀ ਗਤ, ਵਿਆਪਤ ਦੇਖੀਐ ਜਗਤ ਜਾਣੈ ਕੌਣ ਤੇਰੀ ਗਤ, ਸਰਬ ਕੀ ਰੱਖਿਆ ਕਰੈ ਆਪੇ ਹਰ ਪਤ। ਤੂੰ ਬਿਰਧ ਪਾਲਦਾ ਹੈ, ਤੂੰ ਰੱਖਿਆ ਕਰਦਾ ਹੈ ਗੁਰੂ ਨਾਨਕ ਸਾਹਿਬ, ਤੇਰਾ ਸੁਭਾਅ ਐਸਾ ਹੈ ਗੁਰ ਕੀ ਸਰਣੀ
ਰਹੋ ਕਰ ਜੋਰ, ਗੁਰੂ ਬਿਨਾਂ ਮੈਂ ਨਾਹੀਂ, ਹੋਰ ਗੁਰੂ ਨਾਨਕ ਤੋਂ ਬਿਨਾਂ ਕੋਈ ਰੱਖਿਆ ਵਾਲਾ ਨਹੀਂ ਹੈ। ਅੱਗੇ ਕਹਿੰਦੇ ਨੇ ਅਵਿਨਾਸ਼ੀ ਅਵਗਤ ਆਪੇ ਆਪ ਉਤਪਤ। ਉਹ ਪਰਮਾਤਮਾ ਗੁਰੂ ਨਾਨਕ ਸਾਹਿਬ ਦਾ ਨਿਰਗੁਣ ਸਰੂਪ ਅਵਿਨਾਸ਼ੀ ਹੈ, ਨਾਸ਼ ਤੋਂ ਰਹਿਤ ਹੈ, ਵਿਨਾਸ਼ ਰਹਿ ਜਿਹਦਾ ਵਿਨਾਸ਼ ਨਹੀਂ ਹੋ ਸਕਦਾ। ਅਵਗਤ ਜਿਹਦੀ ਗਤ ਨੂੰ ਕੋਈ ਨਹੀਂ ਜਾਣ ਸਕਦਾ, ਅਵਗਤ ਜੋ ਸਦੀਵੀ ਹੈ, ਜੋ ਅਟਲ ਹੈ, ਜਿਹਦੀ ਤਾਕਤ ਨੂੰ ਕੋਈ ਬਿਆਨ ਨਹੀਂ ਕਰ ਸਕਦਾ, ਜੋ ਕਾਇਮ ਹੈ ਸਦਾ। ਆਪੇ ਆਪ ਉਤਪਤ ਸਹਿਭੰਗ ਹੈ, ਆਪਣੇ ਆਪ ਤੋਂ ਪੈਦਾ ਹੋਣ ਵਾਲਾ ਹੈ। ਅੱਗੇ ਆਖਣ ਲੱਗੇ ਇੱਕ ਹੈ ਤੂੰ ਹੀ, ਇੱਕ ਹੈ ਅੰਨ ਨਾਹੀਂ ਤੁਮ ਭਤ। ਅੱਛਾ, ਦੂਜਾ ਵੀ ਕੋਈ ਇੱਦਾਂ ਦਾ ਹੋਇਆ ਜਿਹੜਾ ਆਪਣੇ ਆਪ ਤੋਂ ਪ੍ਰਕਾਸ਼ਵਾਨ? ਕਹਿੰਦੇ ਨਹੀਂ, ਸਭ ਸੂਰਜ ਚੰਦ ਤਾਰੇ ਉਹਦੀ ਦਿੱਤੀ ਜੋਤ ਨਾਲ ਹੀ ਬਲਦੇ ਨੇ। ਕੇਵਲ ਇੱਕ ਪਰਮਾਤਮਾ ਹੀ ਸਹਿਭੰਗ ਹੈ, ਆਪਣੇ ਆਪ ਤੋਂ ਪ੍ਰਕਾਸ਼ਵਾਨ ਹੋਣ ਵਾਲਾ। ਸਯਮ, ਸਯਮ ਕਹਿੰਦੇ ਨੇ ਆਪਣੇ ਆਪ ਨੂੰ, ਤੇ ਭੂ ਕਹਿੰਦੇ ਨੇ ਹੋਣਾ। ਸਵਯੰ ਭੰਗ, ਸਹਿਭੰਗ, ਸੁਤੇ ਸਿੱਧ, ਪ੍ਰਕਾਸ਼ਵਾਨ। ਆਖਣ ਲੱਗੇ ਇੱਕ ਹੈ ਤੂੰ ਹੀ, ਇੱਕ ਹੈ ਅਨ ਨਾਹੀਂ ਤੁਮ ਭਤ, ਹੋਰ ਤੇਰੇ ਵਰਗਾ ਕੋਈ ਨਹੀਂ ਹੈ। ਭਤ ਦਾ ਮਤਲਬ ਹੈ ਤੇਰੇ ਪ੍ਰਕਾਰ ਦਾ, ਤੇਰੀ ਰੀਤੀ ਦਾ, ਤੇਰੇ ਵਰਗੀ ਤਾਕਤ ਵਾਲਾ, ਤੇਰੇ ਵਾਂਗੂ ਆਪੇ ਹੀ ਪ੍ਰਕਾਸ਼ਵਾਨ, ਦੂਜਾ ਕੋਈ ਨਹੀਂ ਹੈ। ਹਰ ਅੰਤ ਨਾਹੀਂ ਪਾਰਾਵਾਰ, ਕੌਣ ਹੈ ਕਰੈ ਵਿਚਾਰ, ਜਗਤ ਪਿਤਾ ਹੈ ਸਰਬ ਪ੍ਰਾਨ ਕੋ ਆਧਾਰ। ਤੇਰੇ ਵਰਗਾ ਕੌਣ ਹੈ? ਤਿਸਕਾ ਸ਼ਰੀਕ ਨਾ ਕੋਈ, ਤਿਸਕਾ ਉਹਦਾ ਕੌਣ ਸ਼ਰੀਕ ਹੈ? ਉਹਦਾ ਸ਼ਰੀਕ ਹੋ ਹੀ ਨਹੀਂ ਸਕਦਾ। ਨਿਹਚਲ ਰਾਜ ਹੈ ਸਦਾ ਤਿਸ ਕੇਰਾ, ਨਿਹਚਲ ਰਾਜ ਹੈ ਸਦਾ ਤਿਸ ਕੇਰਾ, ਨਾ ਆਵੇ ਨਾ ਜਾਈ, ਤਿਸ ਕਾ ਸ਼ਰੀਕ ਕੋ ਨਹੀਂ, ਨਾ ਕੋ ਕੰਟਕ ਬੈਰਾਈ, ਨਾ ਉਹਦਾ ਕੋਈ ਵੈਰੀ। ਵੈਰ ਵੀ ਬਰਾਬਰ ਦੇ ਨਾ ਹੁੰਦਾ, ਉਹਦੇ ਬਰਾਬਰ ਦਾ ਹੈ ਹੀ ਕੋਈ ਨਹੀਂ, ਉਹਦਾ ਸ਼ਰੀਕ ਕੋਈ ਹੈ ਹੀ ਨਹੀਂ, ਉਹਦੇ ਵਰਗਾ ਕੋਈ ਨਹੀਂ ਹੈ। ਆਖਣ ਲੱਗੇ ਹਰ ਅੰਤ ਨਾਹੀਂ ਪਾਰਾਵਾਰ, ਤੇਰਾ ਅੰਤ ਨਹੀਂ ਪਾਇਆ ਜਾ ਸਕਦਾ। ਪਾਰਾਵਾਰ ਕੀ ਹੈ? ਪਰਲਾ ਤੇ ਉਰਲਾ ਕੰਡਾ, ਕੋਈ ਨਹੀਂ ਜਾਣ ਸਕਦਾ। ਕੌਣ ਹੈ ਕਰੈ ਵਿਚਾਰ, ਤੇਰੀ ਜਦੋਂ ਹੱਦ ਸੀਮਾ ਹੀ ਨਹੀਂ ਦਿਖਦੀ ਤੇ ਵਿਚਾਰ ਤੇਰੀ ਕੀ ਕਰੀਏ? ਤੇਰਾ ਉਰਲਾ ਪਰਲਾ ਕੰਡਾ ਜਦੋਂ ਨਜ਼ਰੀ ਨਹੀਂ ਆਉਂਦਾ, ਦੱਸ ਤੇਰੇ ਅੰਤ ਨੂੰ ਕੌਣ ਪਾ ਸਕਦਾ ਹੈ? ਕੀ ਤੇਰੀ ਕੋਈ ਵਿਚਾਰ ਕਰੈ? ਜਗਤ ਪਿਤਾ ਹੈ ਸਰਬ ਪ੍ਰਾਨ ਕੋ ਆਧਾਰ। ਹਾਂ, ਇਹ ਗੱਲ ਜ਼ਰੂਰ ਹੈ, ਸਾਰੇ ਜਗਤ ਦਾ ਪਿਤਾ ਤੂੰ ਆਪ ਹੈ, ਪੈਦਾ ਕਰਨ ਵਾਲਾ ਤੂੰ ਆਪ ਹੈ, ਤੇਰਾ ਪਾਰਾਵਾਰ ਕੋਈ ਪਾ ਨਹੀਂ ਸਕਦਾ। ਜਿੰਨੇ ਵੀ ਸਰੀਰ ਨੇ ਹਰ ਇੱਕ ਦੇ ਵਿੱਚ ਸਵਾਸ ਤੇਰੇ ਹੀ ਨੇ। ਹਾਂ, ਸਾਰੇ ਤੇਰਾ ਗੁਣ ਜ਼ਰੂਰ ਗਾਉਂਦੇ ਨੇ, ਉਸਤਤ ਕਰ ਹੈ ਅਨੇਕ ਜਨ, ਅੰਤ ਨਾ ਪਾਰਾ, ਅੰਤ ਨਹੀਂ ਤੇਰਾ ਕੋਈ ਪਾ ਸਕਦਾ। ਤੇਰੀ ਪੈਦਾ ਕੀਤੀ ਸ੍ਰਿਸ਼ਟੀ ਤੇਰਾ ਅੰਤ ਨਹੀਂ ਪਾ ਸਕਦੀ। ਤੂੰ ਸਾਰਿਆਂ 'ਚ ਪ੍ਰਾਣ ਸਰੂਪ ਹੋ ਕੇ ਸਮਾਇਆ ਹੈ। ਇੱਕ ਸਕਾਮਨ ਆਸਰਾ, ਇੱਕੋ ਪ੍ਰਾਣ ਆਧਾਰ ਸਾਰਿਆਂ ਦਾ ਆਸਰਾ ਹੈ। ਸਾਰੇ ਚੱਲ ਰਹੇ ਨੇ ਕਿਉਂਕਿ ਤੇਰੇ ਬਖਸ਼ੇ ਪ੍ਰਾਣ ਨੇ ਇਹਨਾਂ ਅੰਦਰ। ਪ੍ਰਾਣ ਖਿੱਚ ਲਵੇਂ ਮਿੱਟੀ ਦੀ ਢੇਰੀ ਹੈ, ਨਾਨਕ ਢੇਰੀ ਛਾਰ ਕੀ ਪੀ ਪਿਰ ਹੋਈ ਛਾਰ। ਅਖੀਰਲੀ ਪੰਕਤੀ ਵਿੱਚ ਪਾਤਸ਼ਾਹ ਕਹਿੰਦੇ ਨੇ ਜਨ ਨਾਨਕ ਭਗਤ ਦਰ ਤੁਲ ਬ੍ਰਹਮ ਸਮ ਸਰ। ਜਨ ਨਾਨਕ ਭਗਤ ਦਰ ਤੁਲ ਬ੍ਰਹਮ ਸਮ ਸਰ, ਏਕ ਜਿਹੀ ਕਿਆ ਬਖਾਨੈ, ਹਾਂ ਕੇ ਬਲਬਲ ਬਲਬਲ ਸਦ ਬਲਿਹਾਰ। ਉਹ ਜਿਹੜਾ ਪਰਮਾਤਮਾ ਹੈ, ਸਾਰਿਆਂ ਦਾ ਜੋਤ ਸਰੂਪ, ਪ੍ਰਾਣਾਂ ਦਾ ਆਧਾਰ ਹੈ, ਉਹ ਕੌਣ ਹੈ? ਗੁਰੂ ਅਰਜਨ ਸਾਹਿਬ ਕਹਿੰਦੇ ਮੈਂ ਗੁਰੂ ਨਾਨਕ ਦਾ ਪਿਆਰਾ ਜਨ ਭਗਤ ਹਾਂ। ਗੁਰੂ ਨਾਨਕ ਮਹਾਰਾਜ ਕੌਣ ਹੈ? ਕਹਿੰਦੇ ਦਰ ਤੁਲ, ਪਰਮਾਤਮਾ ਦੇ ਦਰ ਉੱਪਰ ਜੋ ਇੱਥੋਂ ਤੱਕ ਤੁਲ ਗਿਆ ਹੈ। ਕਿੱਥੋਂ ਤੱਕ ਜੀ? ਬ੍ਰਹਮ ਸਮ ਸਰ, ਪਰਮਾਤਮਾ ਦੇ ਬਰਾਬਰ ਤੱਕੜੀ ਵਿੱਚ ਉਹਦਾ ਸਰਗੁਣ ਸਰੂਪ ਗੁਰੂ ਨਾਨਕ ਹੀ ਤੁਲਦਾ ਹੈ, ਦੂਜਾ ਕੋਈ ਉਹਦੇ ਬਰਾਬਰ ਦਾ ਨਹੀਂ ਹੈ। ਤੁਸੀਂ ਤੇ ਪਰਮਾਤਮਾ ਦੀ ਵਡਿਆਈ ਕਰਦੇ ਹੋ, ਗੁਰੂ ਅਰਜਨ ਸਾਹਿਬ ਕਹਿੰਦੇ ਸਿੱਖੋ, ਪਰਮਾਤਮਾ ਹੀ ਗੁਰੂ ਨਾਨਕ ਬਣ ਕੇ ਆਇਆ ਹੈ। ਜਨ ਨਾਨਕ ਭਗਤ ਦਰ, ਪਰਮਾਤਮਾ ਦੇ ਦਰ ਉੱਤੇ ਗੁਰੂ ਨਾਨਕ ਸਾਹਿਬ ਭਗਤ ਨੇ। ਕਹਿੰਦੇ ਬਸ ਜੀ, ਭਗਤ ਤੇ ਬੜੇ ਹੋਏ ਨੇ? ਕਹਿੰਦੇ ਨਾ। ਆਖਣ ਲੱਗੇ ਤੁਲ ਬ੍ਰਹਮ ਸਮ ਸਰ, ਐਸੇ ਭਗਤ ਜਿਹੜੇ ਪਰਮਾਤਮਾ ਦੇ ਹੀ ਬਰਾਬਰ ਨੇ।
ਇੱਕ ਜਿਹੀ ਕਿਆ ਬਖਾਨਾ, ਇੱਕ ਜ਼ੁਬਾਨ ਨਾਲ ਉਹਦਾ ਅੰਤ ਨਹੀਂ ਪਾਇਆ ਜਾ ਸਕਦਾ ਗੁਰੂ ਨਾਨਕ ਦੀ ਵਡਿਆਈ ਦਾ। ਕਰਨਾ ਕੀ ਚਾਹੀਦਾ ਹੈ ਜੀ? ਹਾਂਕੇ ਬਲਬਲ ਬਲਬਲ ਸਦ ਬਲਿਹਾਰ, ਕਹਿੰਦੇ ਗੁਰੂ ਨਾਨਕ ਨਿਰੰਕਾਰੀ ਦਾ ਨਾਮ ਜਪਿਆ ਕਰੋ, ਬਲਹਾਰੇ ਜਾਓ, ਗੁਣ ਗਾਇਆ ਕਰੋ। ਉਸ ਗੁਰੂ ਨਾਨਕ ਦੇ ਕੋਈ ਅੰਤ ਪਾਉਣ ਦੇ ਕਾਬਲ ਨਹੀਂ ਹੈ, ਜੀਵ ਦੇ ਨਾਲ ਉਹਦੇ ਗੁਣਾਂ ਦਾ ਅੰਤ ਨਹੀਂ ਪੈਂਦਾ। ਏਕ ਜਿਹੀ ਗੁਣ ਕਮਨ ਵਖਾਨਾ, ਅਗਮ ਅਗਮ ਅਗਮਈ, ਤੂੰ ਅਗਮ ਹੈ ਗੁਰੂ ਨਾਨਕ, ਤੇਰਾ ਅੰਤ ਨਹੀਂ ਪੈਂਦਾ। ਹਾਂ, ਤੇਰੇ ਤੋਂ ਬਲਹਾਰੇ ਜਾਂਦੇ ਹਾਂ, ਬਲਿਹਾਰੀ ਗੁਰ ਆਪਣੇ, ਦਿਓ ਹਾੜੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨਾ ਲਾਗੀ। ਵਾਰੇ ਜਾਈਏ ਉਸ ਗੁਰੂ ਨਾਨਕ ਤੋਂ, ਕੁਲ ਚੁੱਕ ਦੀ ਖਿਮਾ ਜੀ, ਗੱਜ ਵੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।